की मंगिया बाबा जी तो? बेबी कुछ नहीं। क्यों? वो सारे तो कहंदे भी बाबा जानी जाना, फिर मंगण दा की फायदा। नाले पहला इन्नी बारी मंगिया भी मेरी बेबे मोड़ दे। लोग कहंदे मरे हुए मुड़दे नहीं। फिर तू मैनू पालदा क्यों रही ना पुत? ओ बीबी जोंदे मैनू तंग बहुत कर दिया, तेरे बिना ना जी जिया ही लगता मेरा। पर पुत मैं तो इस जहान ते है ही नहीं। ले तू तो मेरे दिल च बीबी, मेरे दिमाग च सारे कितने दा तू है। ओ गिरदारी। ले बीबी हुण तू ही मैनू गिरदारी कहण लग गई। ओ तेरा तो मैं मगर है, मगर सिंह संधू गिरदारी। हां ओ की मंत्र जे पढ़ी जांदा सी खड़ा? गुरु घर दी सेवा मेरे नाल लिखे बाबा जी ने, घरे जाके काम धंधा कर। सारा को बाबा जी ने तेरे नाल ही लिखता जेठू भाई, सेवा तीवी न्याणे। ओए मत्था ता टेक जा जांदा होया। वाहे गुरु, बाबा जी नु क्या सी साइकिल नहीं टेकता। बाबा जी साडे वाले सितरे नु समत बख्श। सतनाम वाहे गुरु, सतनाम वाहे गुरु। ओ बापू सिंह जी कितरों आ रहे हो बोले लुट के? लग दिया बोलियां दिया, तेरियां करतूतां दे उलांबियां दा टोकरा लगे आया। अच्छा ही, कित्थे टोकरा? आ ठीकरे च। गल सुनो ए, तू पिंड दियां नूहां नाल ही फेरे लैणू तत्ता होया फिरदा। ओ बापू मैं तां जदों कोई तीवी जां कुड़ी कतरी देखदा ना, मेरे अंदर चगियाड़े निकलन लग जांदे ने, मेरे अंदर दी गल ना मूंह ते आ जांदी है। आ जिहड़ा अंदरला मूंह ते आउंदा ना, इह पालदा पिया। अच्छा ही, बाहर अंदर इह जी गल बोझ के करिया कर, जदों विआह हो गया फिर सब ठीक हो जू। बापू जी करा दो मेरा विआह। ओए पुत मेरे आ, साकता तैनूं आला तवाला आउंदे सी, तू ही नहीं पैर लाए। एडा वड्डा टब्बर है मेरा, फिर भी मंजा मेरा दरां च। तेरा दरां च बापू? मेरा ओ कोठे ते। जे तेरा विआह ना होया ना, तेरा मंजा ना कोठे ते ना दरां च। बापू बीही च नहीं मैं तुप्पा होया करना, साली कतीड़ मूंह चढ़ जा करूगी मेरा। चाचा कई वेली है। ओ भोले बादशाह, जेड़े तेरे वर्गियां दे मनां च भोरा मैल नहीं हुंदी, लोक उहनां नूं मिट्टी च रोल के रख दिंदे ने। इहदे लई बापू फिर की कीता जावे? अपने वाले ध्यान दे, हैं? मतबल खोरियां पिछे लग के सारा दिन हबड़बड़ करता फिरदा रहना। चाचा। हाँ निंदो, आया। आ देखो की लिखिया। की? चाचा चाची ताया ताई। चाचे हुण छड़े अगे की लिखिया? छड़े अगे लिख भागा वाली। अच्छा जी। हाँ, ओ छड़े ता रब दे लाडले हुंदे आ, लाडले। जेड़ी छड़े नूं उड़ूगी ओ ता भागा वाली होऊगी। क्यों? मैं के जी पैरी पहनी है जेठ जी। आ देख ला बापू, जीतो भाभी मेनू टिचरा कर दिया। चल कोई ना छोटी दिता। सिर पलोस के सीस दिया कर जीतो नू, वे दे निका निकी तेरी जान चढ़े। मैं ता सोच रखिया भी जे मेरा मुंडा होया अपने मुंडे दी साली दा साक बड़े भाई नू करा दू। मैं रूड़िया तू ता पैर तो तो के पिया कर मेरे दियोर दे। जे जीतो नू ना ना करदा ना ता तेनू ता भंग पीने नू किसे ने बकरी नाल नहीं व्याहना सी। हां कर हुण गल काका वाली, ओ छड़े ता नजारे लैंदे ने नजारे। ओए ता सब मन समझाउण दी आ बातां ने गरदारी लाल जी, छड़े बंदे दा गोती दे चुच्ची पा के हुणू कही जाणगे। लाणेदार नहीं है दस तेरे पास दे की लेके आवा, चूड़ियां जां परांदी। अच्छा चल बैठ जा। अच्छा कोई आउंदे नहीं। ओ जगर भाई छड़े बंदे दा शराब बहुत पड़ा हुंदा, जे किते मैं उत्ते नु मुंह करके छड़ते ना बोल वे रब्बा सारे जहान दी शराब होके पानी अर्गी कर दे, तू दा कोठे दे चढ़ चढ़ लेरा मारेगा। मगर ध्यान ओ पुता शराब दा दे ही दे। आप ता सारी उम्र झोल सके हुण मंजे नु लग गया। खेत जाई किते राज पिंडां दा गोल पुणा ना करी जाई। बस लोकां दी जनानियां दी सेवा करी, आप दी ना लियाई। ना मैं हुण किसे दी धक्के ना चक लिया। मैं करानी ना तेरा साग, पर तेनू मेरे नाल बारह डिटी खेडनी पऊ। बारह डिटी ना कुछ होर, मरना तरना बारह डिटी खेड के, नाले तेरा न्याणा ते समान भी अजे चक्या, अज तो बाद मतलब प्रेस लोकां दे काम नहीं करने। मैं छड़ा है, छड़ा ही मरेगा। ला छड़ेगा घट लगना जो अच्छे दे बिजू ही अपर जाइए तू भी। आ ले आ फड़ आ जा भाई। अय्या बेगरदारी, आ चरनों की कणक दी बोरी उतरिया चक्की ते। ना भाई कोरा जवाब है ना, मैं थोड़ा गुल्ला रखे नाले काम कराउण तो बाद तू पुट्ठा बोलदी है।
ਨਾ ਤੈਨੂੰ ਸਿੱਧਾ ਕਿਹੜਾ ਬੋਲਦਾ ਵੇ? ਮੇਰਾ ਬਾਪੂ ਬੋਲਦਾ, ਮੇਰੀ ਬੀਬੀ ਬੋਲਦੀ ਆ, ਨਾਲੇ ਬੋਲਿਆ ਕਰੂਗੀ ਮੇਰੀ ਬਹੂ। ਲੈ ਵੇ ਰੱਖਿਆ, ਸਿਆਣੇ ਪੁੱਤ ਜਵਾਬ ਨੀ ਦਿੰਦੇ ਹੁੰਦੇ। ਫਿਰ ਆਪਦੇ ਤੋਤੀ ਤੋਂ ਰਖਾ ਲਾ। ਉਹ ਤੋਤੀ ਨੀ, ਗੁਰਮੇਲ ਆ ਮੇਰੇ ਮੁੰਡੇ ਦਾ ਨਾਮ। ਉਹ ਤੋਤੀ ਦੀ ਅੰਮੀ, ਤੋਤੀ ਦੀ ਅੰਮੀ, ਤੋਤੀ ਦੀ ਅੰਮੀ, ਤੋਤੀ ਕੀ ਤੋਤੀ ਤੋਤੀ ਲਾਈ ਆ ਗਾਹਾਂ, ਤੋਤੀ ਦੇ ਸੱਪ ਲੜ ਗਿਆ। ਹਾਂ ਤੋਤੀ ਦੇ ਸੱਪ ਲੜ ਗਿਆ। ਤੋਤੀ ਭਾਈ ਨੂੰ ਨੀ, ਮੈਂ ਮਰ ਜਾ, ਕਿੱਡੀ ਕਾਲੀ ਜਵਾਨ ਹੈ ਨੀ ਇਹਦੀ। ਉਹ ਮੈਂ ਮਰ ਗਈ, ਪੱਟੇ ਗਏ ਪੈ ਲੋਕੋ, ਮੈਂ ਚੱਲ ਖੁਸ਼ ਛੇਤੀ ਕਰ। ਉਹ ਕੀੜਾ ਹੀ ਕੀੜਾ। ਨਹੀਂ ਨਹੀਂ ਕੀੜਾ ਨਹੀਂ, ਮੈਂ ਆਪ ਵੇਖਿਆ ਸੱਪ ਹੀ। ਤੇਰੀ ਭੈਣ ਦਾ ਮੰਜਾ ਸੀ, ਉਹ ਸੱਪ ਤਾਂ ਮੈਨੂੰ ਵੀ ਪਤਾ, ਪਰ ਇਹ ਤਾਂ ਕਹੀਦਾ ਨਹੀਂ ਹੁੰਦਾ, ਬੰਦਾ ਦਹਿਲ ਕੇ ਮਰ ਜਾਂਦਾ ਸੁਰਮਿਆਂ। ਉਹ ਕੀੜਾ ਹੀ ਕੀੜਾ ਕੀੜਾ, ਸੱਪ ਨਹੀਂ ਸੀ। ਉਹ ਸੱਪ ਨੂੰ ਸੱਪ ਲੜੂ, ਦੱਸੋ ਵਿਆਹ ਕਿਨੂੰ ਚੜੂ। ਸ਼ੁਕਰ ਆ ਭਰਾਵਾ ਮੈਂ ਬਚ ਗਿਆ। ਪਹਿਲਾਂ ਤਾਂ ਮੈਂ ਗਿਆ, ਪਤਾ ਨਹੀਂ ਤੋਤੀ ਦੇ ਪਿੰਡੇ ਦੀ ਮੁਸਕ ਚੜ ਗਈ, ਪਤਾ ਨਹੀਂ ਸੱਪ ਦੀ ਜ਼ਹਿਰ ਮੈਨੂੰ ਛੱਡਿਆ। ਉਹ ਬਾਂਸ ਛੱਡਿਆ ਨਹੀਂ ਗੱਡਿਆ ਜਾਂਦਾ ਆ ਬਾਪੂ। ਹਾਂ ਮੈਨੂੰ ਉਹਨਾਂ ਨੇ ਬਾਂਸ ਕਿਉਂ ਕਿਹਾ? ਓਏ ਪੁੱਤ, ਲੋਕ ਤਾਂ ਕਮਲਿਆ ਹੈ, ਉਹ ਸੋਚਦੇ ਆ ਬਈ ਬਾਂਸ ਅੰਦਰੋਂ ਖੋਖਲਾ ਹੁੰਦਾ ਤੇ ਉਹਦੀ ਲੱਕੜ ਵੀ ਘਟਿਆ ਹੁੰਦੀ ਹੈ। ਉਹਨਾਂ ਨੂੰ ਕੋਈ ਪੁੱਛੇ ਬਈ ਬੰਸਰੀ ਵੀ ਤਾਂ ਬਾਂਸੋਂ ਹੀ ਬਣਦੀ ਹੈ। ਬਾਪੂ ਮੇਰਾ ਜੀ ਕਰਦਾ ਮੈਂ ਬਾਂਸਰੀ ਬਣ ਕੇ ਆਪਣੀ ਘਰਵਾਲੀ ਦੇ ਕੰਨਾਂ 'ਚ ਰਸ ਘੋਲਾਂ। ਰਸ ਘੋਲਣ ਵੇਲੇ ਤਕੜੀ ਘੋਲਤੀ ਆ, ਤੇਰੇ ਨੱਕ ਬੁੱਲੇ ਜੇ ਮਾਰਨ ਕਰਕੇ ਤੇਰੇ ਵਾਲਾ ਰਿਸ਼ਤਾ ਰੂੜੇ ਨੂੰ ਹੋ ਗਿਆ। ਫਿਰ ਲੋਕਾਂ ਨੇ ਤਾਂ ਗੱਲਾਂ ਬਣਾਉਣੀਆਂ ਹੋਈਆਂ ਨਾ ਬਈ ਵੱਡੇ 'ਚ ਜ਼ਰੂਰ ਕੋਈ ਨੁਕਸ ਹੋਊਗਾ ਜਿਹੜਾ ਛੋਟਾ ਪਹਿਲਾਂ ਵਿਆਹ ਲਿਆ। ਓਏ ਹਾਲੇ ਵੀ ਵੇਲਾ, ਤੂੰ ਭਾਬੀਆਂ ਦੇ ਪੈਰ ਫੜ ਲੈ ਆਪਦੀਆਂ ਦੇ, ਉਹੀ ਚੜ੍ਹਨੀਆਂ ਟਿੱਬਿਆਂ 'ਤੇ ਪਾਣੀ। ਹਾਂ ਓ ਮੇਰਾ ਵਿਆਹ ਕਰਵਾ ਦੇ, ਮੈਨੂੰ ਕੋੜੀ ਚੜਾ ਦੇ, ਮੈਨੂੰ ਬਟਣਾ ਲਾ ਦੇ, ਮੇਰਾ ਦਿਓਰ ਕਰੇ ਯਾਰ ਜੋਈ ਨੀ ਲੱਭ ਕੇ ਹੂਰ ਲਿਆ ਦੇ ਕੋਈ, ਮੈਨੂੰ ਜ਼ੁਰਮਾ ਪਾ ਦੇ। ਭਾਬੀ ਭਾਬੀ ਆਪਣੇ ਪੇਕਿਆਂ ਤੋਂ ਕੋਈ ਨਰਮ ਜਿਹਾ ਪਟੋਲਾ ਲੱਭ ਕੇ ਲਿਆ ਦਾ, ਚਾੜ ਦੇ ਕੰਧਾਂ ਤੇ ਕੁੱਤੀਆਂ। ਓਏ ਤੀਵੀਆਂ ਦੀਆਂ ਮਿਹਨਤਾਂ ਨਹੀਂ ਕਰਦੇ ਹੁੰਦੇ ਮਰਦ ਬੰਦੇ, ਆ ਚੱਕ ਮੇਰੀ ਬੰਦੂਕ ਤੇ ਕੱਢ ਲੈ ਕਿਸੇ ਚੂਚਕ ਦੀ ਬੇਟੀ ਨੂੰ। ਇਸ ਉਮਰ ਦੇ ਵਿੱਚ ਸਾਗ ਤਾਂ ਜਾਣਾ ਨਹੀਂ, ਤਾਂ ਭਾਵੇਂ ਜੜ ਜੇ। ਕਿਉਂ ਮੈਂ ਕੀ ਰੱਬ ਦੇ ਮਾਂ ਮਾਰਿਆ, ਓਏ ਬਹੂ ਤਾਂ ਮੈਂ ਲੈ ਕੇ ਆਊਂਗਾ ਸੀਸੇ ਵਰਗੀ, ਉਹਦੇ ਵੱਲ ਦੇਖ ਕੇ ਪੱਗ ਤੇ ਲੜ ਚੜਿਆ ਕਰੂੰਗਾ, ਤੁਸੀਂ ਦੇਖਦੇ ਜਾਇਓ ਜੇਠੂ ਬਾਈ ਜੀ। ਲੈ ਵੇਖ ਲੈ ਕਿਵੇਂ ਬੁੜੇ ਬਲ ਦਾ ਬੱਗੀ ਤਿੱਤਰੀ ਨੂੰ ਸਿੰਘਾਂ ਤੇ ਬਿਠਾਉਣ ਨੂੰ ਜੀ ਕਰਦਾ। ਉਹ ਜੀ ਤਾਂ ਬਾਲੇ ਕਾਸੇ ਨੂੰ ਕਰਦਾ ਭਾਬੀ ਸਾਹਿਬ, ਮੈਂ ਵੀ ਹੱਡ ਮਾਸ ਦਾ ਬਣਿਆ ਹੋਇਆ, ਕਰਾ ਕੋਈ ਸਾਗ ਕਿਸੇ ਮੱਖਣ ਦੇ ਪੇੜੇ ਦਾ, ਮੈਨੂੰ ਵੀ ਕਰ ਦੋ ਤੀਵੀ ਵਾਲਾ। ਉਹ ਤੀਵੀ 'ਚ ਰਹਿਣੀ ਵੀ ਹੈ ਪਰਸੈਨੀ ਏ, ਕਹਿੰਦੇ ਵੀ ਰੱਬ ਨੇ ਜਦੋਂ ਤੀਵੀ ਬਣਾਈ ਨਾ ਤਾਂ ਆਪਣੇ ਕਾਲਜ ਦਾ ਲਹੂ ਪਾ ਕੇ ਸਿਰ ਨਾਲ ਮਿੱਟੀ ਗੁੰਨੀ ਸੀ। ਉਹ ਤਾਹੀ ਤਾਹੀ ਤੀਵੀ ਆਏ ਕਾਲਜ ਰਾਹੀਂ ਹੁੰਦੀ ਸਿੱਧੀ ਸਿਰ 'ਚ ਵੜ ਜਾਂਦੀ ਆ, ਮੁੜ ਕੇ ਨਿਕਲਦੀ ਨੀ। ਮੇਰੇ ਅੰਦਰ ਖੌਰੂ ਪੈਂਦਾ ਖੌਰੂ। ਝਾਂਜਰਾ ਨਾ ਪਾਇਆ ਕਰ, ਜੇ ਤੂੰ ਮੈਨੂੰ ਨਾ ਕਰਦਾ ਹੁਣ ਮੈਂ ਰੂੜੇ ਦੀ ਭਾਬੀ ਹੋਣਾ। ਜਿਹੜੀ ਗੁੱਤ ਦੇ ਪਰਾਂਦੇ 'ਚ ਸ਼ੀਸ਼ੇ ਜੜ ਕੇ ਰੱਖਦੀ ਹੋਵੇ ਤੇ ਉਹਨਾਂ ਸ਼ੀਸ਼ਿਆਂ ਦੀ ਲਿਸ਼ਕੋਰ ਮੇਰੇ ਮੂੰਹ ਤੇ ਪੈਂਦੀ ਹੋਵੇ ਤੇ ਉਹ ਮੈਨੂੰ ਕਹੇ ਜਿਹਦੀਆਂ ਬਾਹਾਂ ਰੰਗ ਬਿਰੰਗੀਆਂ ਚੂੜੀਆਂ ਦੇ ਨਾਲ ਭਰੀਆਂ ਹੋਣ, ਤੇ ਮੈਂ ਉਹਨੂੰ ਉਹਦੀਆਂ ਚੂੜੀਆਂ ਵਰਗੀ ਇੱਕ ਸੱਤ ਰੰਗੀ ਪੀਂਘ ਪਾ ਕੇ ਦੇਵਾਂ ਤੇ ਉਸ ਪੀਂਘ 'ਤੇ ਉਹ ਮੈਨੂੰ ਬਿਠਾ ਕੇ ਝੂਟੇ ਦੇ ਜਾਵੇ, ਨਜ਼ਾਰੇ ਆਈ ਜਾਣ ਜਾਈ ਜਾਣ। ਜਦੋਂ ਕੋਠੇ 'ਤੇ ਖੜ ਕੇ ਕੇਸ ਕਾਵੇ ਉਹਦੇ ਕੇਸਾਂ 'ਚੋਂ ਡਿੱਗਦੇ ਪਾਣੀ ਦੇ ਛੱਟੇ ਸੂਰਜ ਦਾ ਵੀ ਸੀਨਾ ਠਾਰ ਦੇਣ, ਮੈਂ ਉਹਨੂੰ ਕਹਾਂ ਚੱਲ ਵਿਆਹ ਕਰਾਈਏ, ਉਹ ਕਹੇ ਵਿਆਹ ਨਹੀਂ ਮੈਨੂੰ ਮਿਰਜੀ ਵਾਂਗੂ ਕੱਢ ਕੇ ਲੈ ਜਾ। ਕੁੜੀ ਇਹ ਜਿਹੀ ਹੋਵੇ ਜਿਹਨੂੰ ਤੁਰਦੀ ਨੂੰ ਦੇਖ ਕੇ ਐਂ ਲੱਗੇ ਜਿਵੇਂ ਨਹਿਰ ਦਾ ਪਾਣੀ ਵਗਦਾ ਹੁੰਦਾ, ਜਿਹਦੀ ਚੁੰਨੀ ਦਾ ਲੜ
धरती का सिर पड़ोसता जाता हो। जड़ी आपके हाथी मेरे मुँह च बुरकियां पावे, जिदी दिती हुई रुखी बुरकी भी मैनू माल पुड़े अर्गी लगे हुए। धुप नालों गोरी दूध की छिटी अर्गी नूं देख के लगे जिमें होरां परियां दीआं बातां इहदे करके शुरू होईआं होणगीआं। संदूरी हस हसती मैनू कहे, वे खरदारी कि बस कुछ ज्यादा नहीं, कुड़ी पढ़ी लिखी होवे, देखने सलेमे की एक्टर नहीं लगती हो, मैनू प्यार नाल गरीजी च कहे, गिरदारी मैं तेनू प्यार करती हाँ, मतबल गिरदारी आई लव यू। ओ भाई नाल नाल लिखी चलो कागज ते जो जो कहंदा है, परमेश्वर बहुत ने मेरे पुत्त दियां, ताही तां गलादड़ जी दा व्याह नहीं हुंदा। ओ भाई तू कुड़िया बारे दस्या सी कि सतरंगी पीक पाई थी, पतंदर ने रेल ही बन थी, अखे आए होवे ओवे होवे एकण होवे उकण होवे। लै एकण उकण नी, ओए जदों लिया ना मैं तेरी भाभी, मैं तां उहनू चिड़िया दे दुध नाल रोटी खिलाया करूं। ओ भाई गल्ला ही ने, व्याह दा लड्डू ना दूरों ही मोती चूर दा लगदा है, जदों मुँह च पैंदा ना निरी रेत निकलदी है रेत। ना ना ना, ब्याह एक जिम्मेवारी है जेड़ी हरेक बंदे नू धर्म शर्म ते कर्म नाल निभाउणी चाहीदी है। ओ जेठू सिंह जी, तुसी रहण दो, अपना ज्ञान गोस्ताव दे कोल ही रखो। ओ भाई ऊ ब्याह ना लिया ता नजारी दिंदा बंदे नू किकड़ होए। मैं दस दा हुंदा नेरा, बंदा थक्या टुटिया हुंदा आपदे घरे। ओ तोड़ी, ओ बापू गुड़ वाला दुध पी लै, गला ठीक हो जू तेरा। अच्छा भाई जदों हुंदा नेरा फिर। ओ फिर की, बंदा थक्या टुटिया आउंदा है मंजे दे पै जांदा, तीवी लत्ता कुटदे है, गल खतम। ना ना ना, गल तां जे शुरू भी नहीं होई ते जनानी कल्लियां लत्ता ली कुटदी। ओ बापू सिंह जी खासा खराब लगदा गला तेरा, मखियाल पीले तत्ता करके। गल मेरा जमा ठीक है लगदा तत्ते मखियाल दा, आ तत्तियां तत्तियां गल्लां करनियां छड्ड, दसा मैं तेनू। ओए आपां तत्तियां गल्लां करदियां, चलो छोड़ो, मैनू यह दसो फिर की हुंदा लत्ता कटाउण तों बाद। ओए होना की है, लत्ता कटा के बंदा मंजे दे सजे पासे उतर जांदा। हटे मुंह तेरे गंदी लात दे। ओ बापू तू पै जा हुण, गल माकी भाई, बंदा मंजे दे सजे पासे क्यों उतरदा। ओ बंदा अपनी तीवी दे उत्तों दी टप के थोड़ा उतरू मंजे तों। गल सुन ध्यान नाल, जदों बंदे दा ब्याह हुंदा उदू बाद चुप कर दियो कि लियावां डांगा, सारे दसण वाले भी होए जे पुछण वाले भी होए जे, दोहां दे सरिया पिया, सारा जहान जानदा वी ब्याह ब्याह हुंदा। ओ बापू सारी दुनिया नूं तां पता, इन्हां नूं नहीं ना पता, ये तां मंजे दे सजे पासे ही उतरी जांदे आ। बापू भला दी तेरा मता की कहिंदा, ब्याह मगरों की हुंदा? ब्याह मगरों थोड़े अर्गी गद्दी लाद हुंदी आ। ओए तोड़ी ओए, ओए अंपा हुंदे ओए। पर बापू किवें पूरी करो चाची, मेरा कुद्दू मामा से तो कितना की छोटा? हाँ, चार पांच का उंगला छोटा। आए हाय, उम्र जो पूछता चाची। ओ अच्छा ही, आ तू साहब लाला भी जो तेरे पाप पिता ब्याह ही, उदो मेरे हो गोडे गोडे का उंदा ही। ला देख ला, एदे मामे ने तेरी गोडनियां लवातियां, तेरे तो पहला बहु ले आऊ अगला। अच्छा चाचे, तू तो हुन भूल जा ब्याह नु, तेरे नहीं बनने बनने जाने सेरे। ला सेरे तो मैं बन के रहूंगा पक्का। सेरे तेरे तो ता बनने जानगे जे तू कल नहीं चले मेरे पेके। आहो मेल गेट च बथेरियां आईयां होणगीयां मेरियां सालियां। ओ कोई ता होगी तेरे बेच दी पा दी चोगा। पर उथे कुड़ियां दे टब्बर भी आए होणगे, जे किसे कुड़ी दे भाई ने मेरा डंडा टुकता फेर। ओए ता तेरे कार विहार ते है वी शगन पैंदा जां जुत्तियां। लै ऐ केड़ा माड़ू जुत्तियां खरारे नु पा दू, जवाई दा भाई भी जवाईयां बन के ही हुंदा। ओ तू घबराई ना, जेड़ी आई पसंद ओदे ते उंगल रख दी, जग्गर तेरे नाल खड़ा। ਲੈ ਫਿਰ ਖਿੱਚ ਲੋ ਤਿਆਰੀ ਚਵਾਰਾ ਪਾਉਣ ਦੀ, ਉਹ ਮੈਂ ਤੇ ਮੇਰੀ ਘਰ ਵਾਲੀ ਤਾਂ ਚਵਾਰੇ ਚ ਪਿਆ ਕਰਾਂਗੇ। ਹੋਰ ਹੋ ਗਿਆ ਕਰਜੇ ਨੂੰ ਖਾਂ।
ਥੋੜੇ ਕੀ ਲੜ ਗਿਆ ਹੁਣ ਲੜਿਆ ਨੀ ਬਾਪੂ ਆ ਮੋਟੇ ਦਿਮਾਗ ਨਾਲ ਲੜਨ ਨੂੰ ਫਿਰਦਾ ਉਹ ਤੂੰ ਦੂਜੂ ਲੈ ਗਿਆ ਬਾਈ ਉਹ ਬਾਪੂ ਕੁਛ ਨੀ ਹੋਇਆ ਤੂੰ ਸੌ ਜਾ ਤੂੰ ਤਾਂ ਕਹਿੰਦੇ ਹੁੰਦੇ ਵੀ ਰਾਤ ਨੂੰ ਸਲਾਹ ਨੀ ਕਰੀਦੀ ਪਰ ਮੈਂ ਜਾਣਾ ਸਵੇਰੇ ਤੇਰੇ ਸੌਰੀ ਉੱਥੇ ਤਾਂ ਮੈਨੂੰ ਲੱਗਦਾ ਖਾਸੀਆਂ ਕੁੜੀਆਂ ਹੋਣਗੀਆਂ ਮੈਨੂੰ ਕਿਹੜੀ ਜੱਚੀ ਮੈਨੂੰ ਕਿਵੇਂ ਪਤਾ ਲੱਗੂ ਉਹ ਭਰਾਵਾ ਤੇਰਾ ਦਿਲ ਦੱਸੂ ਦਿਲ ਦੀ ਸੁਣ ਲਈ ਬਾਈ ਦਿਲ ਦੀ ਤਾਂ ਸੁਣ ਲੂੰਗਾ ਪਰ ਮੈਂ ਕੁੜੀ ਨੂੰ ਕਹੂੰਗਾ ਕੀ ਕਹੀਂ ਵੀ ਆਹੀ ਜੱਟੀ ਜੱਟ ਨੂੰ ਪਸੰਦ ਹੈ ਤੇ ਇਹੀ ਜੱਟ ਨੇ ਵਿਆਹਣੀ ਹੈ ਪਰ ਜੇ ਬਾਈ ਉੱਥੇ ਉਹਦਾ ਭਾਈ ਭੂਈ ਹੋਇਆ ਫੇਰ ਫੇਰ ਕੀ ਆ ਫੈਂਟੂ ਅਗਲਾ ਐ ਕਿਵੇਂ ਫੈਂਟੂ ਆ ਬੰਦੂਕ ਕਾਹਦੇ ਵਾਸਤੇ ਰੱਖੀ ਹੈ ਸਾਲੇ ਦੇ ਵਿੱਚ ਦੀ ਮੋਗਾ ਨਹੀਂ ਕਰ ਦੂੰ ਆਹੋ ਇਹ ਜੱਟ ਚੜ ਜੂ ਤੂੰ ਫਾਂਸੀ ਚੜ ਜੀ ਸੋਨੋ ਕਿ ਨਹੀਂ ਮਾਵਾ ਉੱਤੇ ਬੀਬੀ ਬਸ ਆਉਂਦੀ ਸਿਆਲ ਨੂੰ ਤੇਰੇ ਪੋਤੇ ਦੀ ਲੋੜੀ ਵੰਡ ਦੇਣੀ ਆ ਹਾਂ ਸੱਚ ਰੱਬਾ ਜਾਂ ਤਾਂ ਹੁਣ ਮੇਰਾ ਵਿਆਹ ਕਰਾ ਦੀ ਨਹੀਂ ਤਾਂ ਜਿਨ੍ਹਾਂ ਦੇ ਹੋਏ ਨੇ ਸਲਿਆਂ ਦੇ ਉਹਨਾਂ ਦੇ ਵੀ ਤੋੜਦੀ ਕੀ ਕਿਹਾ ਤੁਹਾਨੂੰ ਛੱਡ ਕੇ ਕਹਿ ਰਿਹਾ चल बीबी चलिए तारो भाभी दे पेकियां नूं तेरे गिरधारी दी बहू भी उत्थे ही होणी आ ਬੇਬੇ ਜਦੋਂ ਚੱਕਿਆ ਨਾ ਤੇਰੀ ਨੂਹ ਨੇ ਘੁੰਡ ਸਾਰੇ ਪਿੰਡ ਦੇ ਕਾਲਜ ਵੱਜ ਜਾਣੇ ਮੱਚੀ ਜਾਣਦੇ ਇਹੋ ਜਿਹੇ ਸੜਦੇ ਹੁੰਦੇ ਨੇ ਬੇਬੇ ਉਹ ਵੈਸੇ ਕਿਵੇਂ ਲੱਗੀ ਤੇਰੀ ਨੂਹ ਪੁੱਤ ਬਹੁਤੀ ਤਾਂ ਤੇਰੀ ਕੂੰ ਜਰ ਗਈ ਆ ਪਰੀਆਂ ਤੋਂ ਵੀ ਵੱਧ ਆ ਅੱਛਾ ਬਸ ਤੂੰ ਇਹਦਾ ਖਿਆਲ ਰੱਖੀ ਬੇਬੇ ਮੈਂ ਤਾਂ ਇਹਨੂੰ ਕੱਚ ਦੇ ਸਮਾਨ ਨੂੰ ਸਾਫ ਸਾਫ ਰੱਖੂੰਗਾ ਫਿਕਰ ਨਾ ਕਰ ਗਿਰਦਾਰੀ ਵੇ ਗਿਰਦਾਰੀ कुछ खा पी ला सुन जाई बैठा ओ कदुआ साला तू बजदा साला बन के रह मैं बड़ा तेरे तो ਮੱਗਰ ਸਿੰਘ ਸੰਧੂ ਨਾ ਹੈ ਮੇਰਾ ਜੋ ਕੁਛ ਮੇਰੀ ਸੇਵਾ ਚ ਪੇਸ਼ ਕਰਨਾ ਨਾ ਇੱਥੇ ਹੀ ਕਰ ਗੁੱਦੂ ਵੀਰੇ ਸੇਵਾ ਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ ਦਿਓਰ ਮੇਰਾ ਰਾਜਿਆਂ ਨਾਲੋਂ ਘੱਟ ਨਹੀਂ ਭੈਣੇ ਤੇਰੇ ਰਾਜੇ ਦਿਓਰ ਲਈ ਕੋਈ ਕੁੜੀ ਲੱਭੀ ਜਾਂ ਨਹੀਂ ਜਿਹੜੀ ਗੁੱਤ ਦੇ ਪਰਾਂਦੇ ਚ ਸ਼ੀਸ਼ੇ ਜੜ ਕੇ ਰੱਖਦੀ ਹੋਵੇ ਤੇ ਉਹਨਾਂ ਸ਼ੀਸ਼ਿਆਂ ਦੀ ਲਿਸ਼ਕੋਰ ਮੇਰੇ ਮੂੰਹ ਤੇ ਪੈਂਦੀ ਹੋਵੇ ਮੈਂ ਉਹਨੂੰ ਉਹਦੀਆਂ ਚੂੜੀਆਂ ਵਰਗੀ ਇੱਕ ਸੱਤ ਰੰਗੀ ਪੀਂਘ ਪਾ ਕੇ ਦੇਵਾਂ ਹੁਣ ਸਹੁਰੇ ਤੇ ਸਾਲੀਆਂ ਇਹਦੇ ਲਈ ਤਾਂ ਬੀਤੇ ਜੁਗ ਦੀਆਂ ਬਾਤਾਂ ਨੇ ਓਏ ਰਸਗੁੱਲਿਆ ਜਿਆ ਇੰਨੀਆਂ ਕੌੜੀਆਂ ਗੱਲਾਂ ਉਹ ਤੇਰੇ ਲਈ ਤਾਂ ਜੱਟ ਜੁਗ ਪਲਟਾ ਦੇ ਸੰਗ ਕਰ ਕਾਕਾ ਉਹ ਮਾਸੜਾ ਜਿਹੜੇ ਜਵਾਨੀ ਵੇਲੇ ਸੰਗ ਕਰਦੇ ਆ ਨਾ ਬੁਢਾਪੇ ਚ ਇਹੋ ਜਿਹਾ ਚੰਨ ਚਾੜਦੇ ਆ ਵੀ ਬੁੜੀਆਂ ਖੜੀਆਂ ਨੇ ਦੇਖ ਚੌਰੇ ਨੂੰ ਕਿਵੇਂ ਜਵਾਨੀ ਚੜੀ ਹੈ ਓ ਜਾ ਵੇ ਟਲ ਜਾ ਮੈਨੂੰ ਲੱਗਦਾ ਨਹੀਂ ਸਾਬਤਾ ਮੁੜਦਾ ਪਿੰਡ ਨੂੰ ਤੂੰ ਕਿਵੇਂ ਉੱਧੜਦਾ ਹੀ ਤੁਰਿਆ ਜਾਂਦਾ ਹੁਣ ਕੱਲਾ ਥੋੜੀ ਮੁੜੂੰਗਾ ਤੁਹਾਡੇ ਦੋਹਾਂ ਚੋਂ ਇੱਕ ਨੂੰ ਨਾਲ ਲੈ ਕੇ ਜਾਊਂਗਾ ਕੀ ਕਿਹਾ ਦੋਹੇ ਪਸੰਦ ਨੇ ਮੈਨੂੰ ਧਰਮ ਨਾਲ ਤੇਰੇ ਵਰਗੀ ਤਾਂ ਗੋਰੀ ਚਿੱਟੀ ਨਿੱਕਰ ਜੱਟੀ ਮੈਂ ਅੱਜ ਤੱਕ ਦੇਖੀ ਹੋਈ ਨਹੀਂ ਪਿਆ ਆਹ ਤੇ ਜਮਾ ਮੱਖਣ ਦਾ ਪੇੜਾ ਏ ਪੇੜਾ ਭਾਬੀ ਕਰ ਕੁਝ ਨਾ ਤੇ ਗੱਲ ਸਰੇ ਓਏ ਇਧਰ ਚੱਕੀ ਬਾਈ ਮੇਲੇ ਚ ਮਰੂਦਾਂ ਲਈ ਕੌਣ ਝਾਕਦਾ ਬਹਿ ਤੁਸੀਂ ਹੈ ਕੌਣ ਨਾਜਰ ਵੈਲੀ ਕਹਿੰਦੇ ਨੇ ਮੈਨੂੰ ਸਰਜੀਤ ਦਾ ਭਾਈ ਤੇ ਇਹ ਵਰਸ਼ਾ ਜਿੰਦਰ ਦਾ ਭਾਈ ਬਾਈ ਇਹ ਜਿੰਦਰ ਬਾਈ ਤੇ ਸਰਜੀਤ ਬਾਈ ਹੈ ਕੌਣ ਨਾਲੇ ਵੇਖ ਕੇ ਇਹਨਾਂ ਦੀ ਪੂਸ ਤੇ ਪੈਰ ਧਰਤਾ ਹੈ ਸਾਲਾ ਕਿਵੇਂ ਮੁੱਕਰਦਾ ਜਿਨ੍ਹਾਂ ਨੂੰ ਨਿੱਗਰ ਤੇ ਮੱਖਣ ਦੇ ਪੇੜੇ ਦੱਸਦਾ ਸੀ ਨਾ ਉਹ ਸਰਜੀਤ ਤੇ ਜਿੰਦਰ ਨੇ ਅੱਛਾ ਉਹ ਬਾਈ ਮੈਂ ਤਾਂ ਉਹਨਾਂ ਦੀਆਂ ਸਿਫਤਾਂ ਕੀਤੀਆਂ ਨੇ ਵਾਲੀਆਂ ਸੋਹਣੀਆਂ ਨੇ ਤੁਹਾਡੀਆਂ ਭੈਣਾਂ ਬਾਈ ਹੈ ਕਿਵੇਂ ਪੌਂਕਦਾ ਜੇ ਮੇਰੀ ਭੈਣ ਵੱਲ ਅੱਖ ਚੱਕ ਵੀ ਵੇਖਿਆ ਅੱਖ ਕੱਢ ਦੂੰ ਤੇ ਜੇ ਮੇਰੀ ਭੈਣ ਵੱਲ ਪੈਰ ਵੀ ਪੱਟਿਆ ਨਾ ਤੇ ਲੱਤ ਵੜ ਦੂੰ ਚੱਲ ਆ ਸਮਝ ਗਏ ਠੰਡਾ ਰਿਹਾ ਸਾਲੇ ਗੱਲਾਂ ਵਾਲੇ ਲੱਗਦੇ ਆ ਜੇ ਕਿਤੇ ਹੁੰਦੇ ਨਾ ਜੱਗਰ ਬਾਈ ਵਾਂਗੂ ਪਹਿਲੀ ਮੈਨੂੰ ਵੱਢ ਨਾ ਦਿੰਦੇ ਅੱਛਾ ਤਾਂ ਤੂੰ ਐ ਸੁਰਜੀਤ ਆਹੋ ਤੇਰੀ ਤਾਰੋ ਭਾਬੀ ਦੇ ਮਾਮੇ ਦੀ ਕੁੜੀ ਆ ਪੀਲੇ ਲੜਿਆਂ ਚ ਨਾ ਨਿਰੀ ਪ੍ਰਿੰਟ ਲੱਗਦੀ ਹੈ
हाय सच्ची ला नहीं तो बार ता लड़के देख ले कितने अत्ते हट शिदाई जाना होगे के ना मिठा बोल दिया मेरे लगता ना तेरियां गल्ला सुन के ना गन्या च रस पेंदा होना एवें ना गपौड़ मारी जाओ लो लो गपौड़ का दे मेनू लगता ना तेनू किसी ने हले तक पछाणिया ही नहीं तू बाहरों तो लगती हां अकड़ खोरी पर अंदरों है या नेरी मोह धर्म नाल नेम च कला आ ब्याह च ना तेरे तक कोई पैर अर्गी भी है नहीं फूक शकोना है मेनू लो शकौड़े होणगे तां तेनू शकावांगे गुलगुले ते होर की करेगा मेरे वास्ते तेनू तां हत्थां ते चक के बुच्चियां पाऊंगा ਬੁੱਚੀਆਂ ਪਾਉਂਦਾ ਰਹਿੰਦਾ ਨੀ ਮੁੰਡਾ ਵਟਿਆਰ ਦੀਆ ਬੁੱਚੀਆਂ ਤਾਂ ਮੈਂ ਸੰਗ ਦੇ ਨੇ ਉਹੀ ਕਹਿਦਾ ਕਹਿਣਾ ਤਾਂ ਬਸ ਹੋਰ ਸੀ ਕੀ ਆ ਛੱਡ ਉਹ ਵਿਆਹ ਤੋਂ ਮਗਰੋਂ ਕਹੂੰ ਹੁਣ ਤਾਂ ਬਸ ਇਹਨਾਂ ਦੱਸ ਦੇਣਾ ਵੀ ਤੇਰੇ ਤਰ੍ਹਾਂ ਜੀ ਹੱਥ ਤੇ ਕੋਲਾ ਧਰ ਦਈਏ ਉਹ ਵੀ ਸੋਨੇ ਦੀ ਡਲੀ ਬਣ ਜੇ ਵੇ ਹੋਲੀ ਬੱਚਾ ਵੀਰ ਹੈ ਮੇਰਾ ਜਾਨੋਂ ਮਾਰ ਦੂੰ ਤੈਨੂੰ ਉਹਨੇ ਕੀ ਮਾਰਨਾ ਨੀ ਕਤਲ ਤਾਂ ਮੈਨੂੰ ਤੇਰੀਆਂ ਅੱਖਾਂ ਨੇ ਕਰਤਾ ਹੁਣ ਆ ਲਾਸ਼ ਨੂੰ ਮਾਰ ਕੇ ਉਹਨੇ ਗਾਹ ਪਟਿਆਲੇ ਵਾਲੇ ਰਾਜ ਤੋਂ ਹਾਥੀ ਨਾਮ ਚ ਲੈਣਾ गिरदारी कि लग्या ठीक थी का एडी कोई खास गल नहीं पर तेरी अखा तो कहंदिया ने कि साडा गिरदारी खासो खास है आशक ना ਵਿੰਗ ਵਲੇ ਵਿੱਚ ਪਾਕੀ ਗੱਲਾਂ ਕਰਦੇ ਨੇ ਪਰ ਤੁਹਾਡੇ ਵਾਲਾ ਇਹ ਤਾਂ ਸਿੱਧਾ ਹੀ ਇਹੀ ਜੀ ਗੱਲ ਮਾਰਦਾ ਕਿ ਜਨ ਹੱਥਾਂ ਚ ਆ ਜਾਂਦੀ ਹੈ ਹਾਂ ਸਾਡਾ ਗਿਰਦਾਰੀ ਹੈ ਤਾਂ ਬੜਾ ਸਿੱਧਾ ਇੰਨਾ ਵੀ ਸਿੱਧਾ ਨਹੀਂ ਹੈਗਾ ਪੁੱਠੇ ਕੰਮਾਂ ਵਾਲੇ ਉਹਨੂੰ ਸਾਰਾ ਕੁਛ ਪਤਾ ਉਹ ਵੇਖੋ ਬੀਬੀ ਮੈਂ ਤਾਂ ਸੀਗਾ ਤਾਂ ਭਾਵੇਂ ਸੁਪਨਾ ਹੀ ਪਰ ਜਿਹੜੀ ਤੇਰੇ ਪੁੱਤ ਨਾਲ ਲਾਵਾਂ ਲਊਗੀ ਨਾ ਲੁੱਟੂਗੀ ਮੋਜਾ ਹੀ ਆ ਵੀ ਕਿਦਾਂ ਦਾ ਆ ਬੜਾ ਸੋਹਣਾ ਸੋਹਣਾ ਆ ਪਾ ਲੱਗਦਾ ਮੈਂ ਆ ਵਾਲਾ ਪਾਉਂ ਹਾਂ ਇਹ ਬੂਟੀਆਂ ਬਹੁਤ ਸੋਹਣੀਆਂ ਸੋਹਣੀਆਂ ਆਏ ਹਾਏ ਉਹ ਮੇਰੇ ਨਾਲ ਤਾਂ ਲੀੜੇ ਚੰਗੇ ਨੇ ਜਿਹੜੇ ਤੁਹਾਡੇ ਦੋਹਾਂ ਦੇ ਨਾਲ ਲੱਗੇ ਖੜੇ ਨੇ ਤੂੰ ਮੈਂ ਮਰ ਗਈ ਮਰਿਆ ਤਾਂ ਜੱਟ ਖੜਾ ਹੈ ਤੇਰੇ ਤੇ ਵੇ ਤੈਨੂੰ ਸੰਗ ਨਹੀਂ ਆਉਂਦੀ ਲਾ ਹੁਣ ਸੰਗ ਸੰਗ ਜੇ ਝੁੱਗਾ ਚੌੜ ਥੋੜੀ ਕਰਾਉਣਾ ਉਹ ਤੁਸੀਂ ਦਰਵਾਜ਼ਾ ਖੋਲੋ ਮੈਂ ਤਾਂ ਤੁਹਾਡੇ ਦੋਹਾਂ ਦਾ ਮੇਚ ਲੈ ਕੇ ਦਰਜੀ ਕੋਲੋਂ ਕਾਲੀ ਸੂਫ ਦੀਆਂ ਕੁੜਤੀਆਂ ਤੇ ਸਲਵਾਰਾਂ ਬਣਾ ਦੇਣੀਆਂ ਨੇ ਨਾਲ ਲੈ ਦੇਣੀਆਂ ਤਿੱਲੇ ਵਾਲੀਆਂ ਜੁੱਤੀਆਂ ਉਹੀ ਜੁੱਤੀਆਂ ਤੇਰੇ ਪੈਣੀਆਂ ਚ ਹੋਰ ਅੱਗੇ ਬੋਲਿਆ ਉਹ ਜੁੱਤੀਆਂ ਨਹੀਂ ਭਾਬੀ ਸਿਆ ਹੁਣ ਤਾਂ ਮੁੰਦੀਆਂ ਪੈਣੀਆਂ ਨੇ ਤੂੰ ਇਹਨਾਂ ਦੋਹਾਂ ਚੋਂ ਇੱਕ ਦੀ ਉਂਗਲੀ ਦਾ ਨਾਪ ਲੈ ਲਾ ਸੋਨੇ ਦੀ ਛਾਪ ਤੇ ਨੱਕ ਚੜਵਾ ਦੂੰ ਨੀਲਮ ਨੀਲਮ ਉਹ ਭਾਬੀ ਜੇ ਟਾਕੀਆਂ ਮਾਰੀਆਂ ਬੰਦ ਕਰੇਗੀ ਮੈਂ ਕੁੜੀ ਕਿਵੇਂ ਪੱਟੂੰਗਾ ਉਹ ਮੈਂ ਪੱਟਿਆ ਜਣਾ ਉਹ ਚੱਲ ਯਾਰ ਅੱਗੇ ਲਾਣੇਦਾਰ ਨਹੀਂ ਪੱਟੀ ਜਾ ਰਹੀ ਆ ਮਸਕਰੀਆ ਮਾਸੜ ਬਈ ਅਗਰ ਆਪਦੇ ਭਾਈ ਦੇ ਸਹੁਰੀ ਆਇਆ ਥੋੜਾ ਮੋਟਾ ਟੀਚਰ ਮੁਖੌਲਤਾ ਕਰੂਗਾ ਹੀ ਉਹ ਤੂੰ ਘਬਰਾਈ ਨਾ ਗਰਦਾਰੀ ਦੇਖਦਾ ਕਿਹੜਾ ਬੋਲਦਾ ਤੈਨੂੰ ਉਹ ਬੋਲਣ ਵਾਲੀ ਗੱਲ ਨਹੀਂ ਪ੍ਰਾਹੁਣਿਆਂ ਇਹ ਤਾਂ ਗੱਲਾਂ ਹੀ ਜੁੱਤੀਆਂ ਖਾਣ ਵਾਲੀਆਂ ਕਰਦਾ ਉਹ ਨਿਆਣ ਮਾਤਾ ਮਾਸੜ ਜੀ ਇਹਦੇ ਕਹਿਣ ਦਾ ਉਹ ਮਤਲਬ ਨਹੀਂ ਹੋਣਾ ਨਹੀਂ ਨਹੀਂ ਜੇਠੂ ਬਾਈ ਮੇਰੇ ਕਹਿਣ ਦਾ ਮਤਲਬ ਤਾਂ ਉਹੀ ਸੀ ਬਾਈ ਕੁੜੀਆਂ ਕਾਹਦੀਆਂ ਨੇ ਚੁੰਬਕੇ ਨੇ ਜਿੱਧਰ ਨੂੰ ਜਾਂਦੀਆਂ ਨੇ ਮੈਂ ਤਾਂ ਉੱਧਰ ਨੂੰ ਖਿੱਚਿਆ ਜਾਂਦਾ ਵਾ ਆਈ ਚੱਕ ਤੇ ਫਿਰ ਕਿਹਦੇ ਚ ਜੀ ਜ਼ਿਆਦਾ ਚੁੰਬਕ ਸਕਦੀ ਆਪਾਂ ਉਹਦੇ ਘਰ ਦੇ ਨਾਲ ਗੱਲ ਕਰਕੇ ਕਰ ਦੇਣੇ ਇੱਕ ਪਾਸਾ ਰੂੜੇ ਖਬਰਦਾਰ ਜੇ ਤੂੰ ਪੰਖ ਖੰਡਾਈ ਐ ਲੈ ਕਿਉਂ ਨਾ ਖੜਾਵੇ ਅਗਲਾ ਅਗਲਾ ਆਪਦੇ ਬੜੇ ਭਾਈ ਦੇ ਹੱਕ ਦੀ ਗੱਲ ਕਰਦਾ ਹੈ ਤੂੰ ਤਾਂ ਬੋਲਣ ਨੂੰ ਰਹਿ ਨਹੀਂ ਦੇ ਪਰ ਮੈਂ ਬੋਲੂ
ਦੇਖਦਾ ਕਿਹੜਾ ਮੇਰੇ ਭਾਈ ਨੂੰ ਕੁਝ ਕਹਿੰਦਾ ਸਾਲੇ ਦੇ ਟੱਕਰੇ ਨਹੀਂ ਕਰ ਤੂੰ ਤੂੰ ਤਾਂ ਵਿਆਹ ਚ ਬੀ ਦਾ ਲੇਖਾ ਪਾਉਣਾ ਹੀ ਹੁੰਦਾ ਐ ਕਿਵੇਂ ਕਰ ਦੇਗਾ ਟੱਕਰੇ ਜੀਜਾ ਤੂੰ ਗਰਧਾਰੀ ਨੂੰ ਛਿੱਲ ਜਿਹੜਾ ਸਾਡੀਆਂ ਕੁਆਰੀਆਂ ਕੁੜੀਆਂ ਨੂੰ ਛੇੜਦਾ ਉਹ ਮੈਂ ਕਿਹੜਾ ਵਿਆਹ ਹੋਇਆ ਵਾ ਮੈਂ ਵੀ ਤਾਂ ਕੁਆਰਾ ਹੀ ਆ ਤੂੰ ਤਾਂ ਭਾਈ ਛੜਾ ਹੈ ਲੈ ਛੜੇ ਦੇ ਗਾਂ ਦਿੱਲੀ ਹੁੰਦਾ ਹੈਗਾ ਨਾਲੇ ਮੈਂ ਕੁੜੀਆਂ ਛੇੜੀਆਂ ਛੁੜੀਆਂ ਨਹੀਂ ਮੈਂ ਤਾਂ ਵਿਆਹ ਕਰਾਉਣਾ ਮੈਨੂੰ ਸਰਜੀਤ ਤੇ ਜਿੰਦਰ ਦੋਨੇ ਪਸੰਦ ਨੇ ਜਿਹੜੀ ਮੰਨਦੀ ਆ ਉਹਦੇ ਨਾਲ ਕਰਾ ਦੋ ਓਏ ਮੈਂ ਇੱਥੇ ਕੱਟ ਦੂੰ ਧਰਤੀ 'ਚ ਓਏ ਉਹ ਤੂੰ ਪਹਿਲਾਂ ਤੈਨੂੰ ਨਹੀਂ ਧਰਤੀ ਤੇ ਗੁੰਡੋਏ ਵਾਂਗੂ ਲਟਾ ਦੂੰ ਹਿਸਾਬ ਨਾਲ ਗੱਲ ਕਰ ਓਏ ਨਾ ਹਿਸਾਬ ਨਾਲ ਹੁਣ ਇਹਨੂੰ ਸ਼ਗਨ ਪਾ ਦਈਏ ਹਾਂ ਇਹ ਗੱਲ ਠੀਕ ਹੈ ਪਾ ਦੋ ਸ਼ਗਨ ਪਰ ਪਹਿਲਾਂ ਮੈਨੂੰ ਸੋਚ ਲੈਣ ਦੋ ਮੈਂ ਕਿਹਦੇ ਨਾਲ ਵਿਆਹ ਕਰਾਉਣਾ ਖੜੋ ਬਾਈ ਸਾਰਿਆਂ ਦੇ ਵਿੱਚ ਦੀ ਕੱਢ ਦੂੰ ਉਹ ਤੂੰ ਠੰਡ ਰੱਖ ਜੱਗਰਾ ਗਰਦਾਰੀ ਬੰਦਾ ਬਣ ਕੇ ਪਿੰਡ ਨੂੰ ਵਗ ਜਾ ਫਿਰ ਮੈਂ ਦੋਹਾਂ ਕੁੜੀਆਂ ਨਹੀਂ ਨਾ ਹੀ ਸਮਝਾਂ ਉਹ ਤੂੰ ਜਾ ਭਾਈ ਇੱਕ ਵਾਰੀ ਕੁੜੀਆਂ ਨੂੰ ਤਾਂ ਪੁੱਛ ਲਓ ਗਰਦਾਰੀ ਚੰਗੀਆਂ ਕੁੜੀਆਂ ਸੀ ਬੇਬੇ ਸਰਜੀਤ ਤੇ ਜਿੰਦਰ ਮੈਂ ਤਾਂ ਉਹਨਾਂ ਦਾ ਦਿਲ ਤੇ ਨਾਂ ਵੀ ਲਿਖਾ ਲਿਆ ਸੀ ਪਰ ਮੈਨੂੰ ਲੱਗਦਾ ਉਹ ਤੇਰੇ ਪੁੱਤ ਲਈ ਬਣੀਆਂ ਹੀ ਨਹੀਂ ਸੀ ਬਾਪੂ ਰਸਾ ਹੈਗਾ ਆਹ ਲੈਣੇ ਨਾ ਨਾ ਘਰ ਵਾਲੀ ਨੂੰ ਪੀਂਗ ਪਾ ਕੇ ਦੇਣੀ ਹੈ ਆ ਦੇਖ ਲੈ ਪੀਂਗਾ ਪਾਪਾ ਦਿੰਦਾ ਤੇ ਤੂੰ ਉਹ ਬਾਪੂ ਇਹ ਪੀਂਗਾ ਹੀ ਪਾਪਾ ਦਿੰਦਾ ਝੂਟੇ ਤਾਂ ਕੋਈ ਹੋਰ ਹੀ ਲੈਂਦਾ ਮਾਰੂ ਗੱਲ ਦੇਖ ਧਮਕੀ ਜਾਂਦਾ ਬੁੱਗ ਐ ਬੋਲੀ ਜਾਂਦਾ ਅੱਛਾ ਕਬ ਦੀਆਂ ਮੰਨੀਆਂ ਮੁੰਨੀਆਂ ਮੈਂ ਨਹੀਂ ਝੁਲਸਣੀਆਂ ਇਹ ਝੁਲਸਲਾ ਬਾਪੂ ਦਾਲ ਤਾਂ ਬਾਲੀ ਸਵਾਦ ਬਣੀ ਆ ਪਰ ਲੈ ਢਿੱਡ ਉਹ ਜਿਹਦੇ ਪਿਓ ਦਾ ਸੀਨਾ ਛਲਣੀ ਹੋਇਆ ਪਿਆ ਹੋਵੇ ਨਾ ਉਹਦਾ ਢਿੱਡ ਤਾਂ ਜ਼ਹਿਰ ਨਾਲ ਹੀ ਭਰੂ ਉਹ ਜ਼ਹਿਰ ਨਾਲ ਢਿੱਡ ਭਰਿਆ ਨਹੀਂ ਭਰਿਆ ਤੂੰ ਕਿਵੇਂ ਦੱਸੇਗਾ ਜ਼ਹਿਰ ਖਾ ਕੇ ਤੂੰ ਮਰ ਨਹੀਂ ਜਾਏਗਾ ਵੇ ਚੁੱਪ ਨਹੀਂ ਕਰਦਾ ਬੇਅਕਲਾ ਜਿਹਾ ਉਹ ਖੜ ਜਾ ਭਾਬੀ ਬਾਪੂ ਸਿੰਘ ਜੀ ਮੈਨੂੰ ਦੱਸ ਤੇਰਾ ਸੀਨਾ ਕਿਹੜਾ ਛਲਣੀ ਹੋ ਗਿਆ ਚੰਗਾ ਭਲਾ ਦਾ ਬੈਠਾ ਤੂੰ ਵੇ ਜਿਹੜੀ ਤੇਰੇ ਨਾਲ ਕੁੱਤੇ ਖਾਣੇ ਤਾਰੋ ਭੈਣ ਦੇ ਪੇਕਿਆਂ ਨੇ ਕੀਤੀ ਹੈ ਨਾ ਉਹ ਗੱਲ ਕਰਕੇ ਬਾਪੂ ਦੁਖੀ ਆ ਅੱਛਾ ਹੀ ਆਹੋ ਜਿਹੜੀ ਉੱਥੇ ਸਿੱਤ ਖੇ ਪਵਾ ਕੇ ਆਇਆ ਨਾ ਇੱਥੇ ਸਾਰੇ ਪਿੰਡ 'ਚ ਥੂ ਤੋ ਹੋਈ ਪਈ ਆ ਮੈਂ ਸ਼ਰੀਕਾ 'ਚ ਦੱਸ ਕਿਹਨੂੰ ਮੂੰਹ ਦਿਖਾਵਾਂ ਐਡੀ ਬੜੀ ਗੱਲ ਹੋ ਗਈ ਬਾਪੂ ਸਿੰਘ ਜੀ ਆਹੋ ਕੁੜੇ ਜੀਤ ਗੁਰੇ ਉਹ ਭਾਈ ਤੂੰ ਪੇਕੇ ਤਾਂ ਜਾਣੀ ਆ ਜਣੇਪੇ ਖਾਤਰ ਇਹਨੂੰ ਵੀ ਨਾਲ ਲੈ ਜੀ ਨਾਲੇ ਤਾਂ ਤੈਨੂੰ ਛੱਡਿਆ ਉਹ ਨਾਲੇ ਇੱਥੇ ਦੀ ਤੋਏ ਤੋਏ ਤੋਂ ਬਚੂ ਉਹ ਲੈ ਬਾਪੂ ਸਿੰਘ ਜੀ ਮੇਰੀ ਤਾਂ ਪਹਿਲਾਂ ਹੀ ਭਾਬੀ ਨਾਲ ਅੱਟੀ ਸੱਟੀ ਲੱਗੀ ਹੋਈ ਆ ਮੈਂ ਤਾਂ ਜਾਣਾ ਹੀ ਜਾਣਾ ਭਾਬੀ ਸਿੰਘ ਜੀ ਇਸੇ ਖੁਸ਼ੀ ਦੇ ਵਿੱਚ ਸੱਟ ਕੇ ਉਹ ਸ਼ੱਕਰ ਨਾਲ ਲਵੇੜ ਕੇ ਦੋ ਰੋਟੀਆਂ ਹੋਰ ਅੱਠ ਤਾਂ ਤੂੰ ਪਹਿਲਾਂ ਹੀ ਲਵੇੜ ਚੁੱਕੇ ਆ ਉਹ ਕਿਉਂ ਉਹ ਬੋਰਡ ਛੱਡੀ ਜਾਨੀ ਆ ਭਾਬੀ ਹਲੇ ਤਾਂ ਮੈਂ ਸਾ 9 ਖਾਧੀਆਂ ਮੈਂ ਵੇ ਕਮਲਿਆ 8 9 ਤੋਂ ਘੱਟ ਹੁੰਦੀਆਂ ਨੇ ਓਸ਼ਾ ਹੀ ਇਹਦਾ ਅਕਲ 3 ਦਾ ਵੇਰੀ ਐ ਪਰ ਤੇਰਾ ਦਾੜੀ ਆ ਬਾਪੂ ਸਿੰਘ ਜੀ ਤੂੰ ਗਿਰਦਾਰੀ ਹੋ ਰਹੇਗਾ ਗਿਰਦਾਰੀ ਸਤਿ ਸ੍ਰੀ ਅਕਾਲ ਸਲੀਮੋ ਤਾਈ ਜਿਉਂਦੀ ਰਹਤੀ ਏ ਸੁਖੀ ਬਸੇ ਆ ਜਾ ਜੀਤ ਪ੍ਰਾਹਣੇ ਵਾਸਤੇ ਦਾਣੇ ਪਵਾ ਲੈ ਇਹ ਮੇਰਾ ਪ੍ਰਾਹਣਾ ਨਹੀਂ ਤਾਈ ਇਹ ਤਾਂ ਮੇਰਾ ਜੇਠ ਆ ਅੱਛਾ ਨਹੀਂ ਇਹ ਉਹੀ ਅਭਿਮ ਪੜ ਜਾ ਜਿਹਨੇ ਤੇਰਾ ਸਾਕ ਮੋੜਿਆ ਸੀ ਉਹੀ ਆ ਇਹਦਾ ਘਰ ਵਾਲਾ ਤਾਂ ਪੰਗੀ ਆ ਮੈਂ ਤਾਂ ਸਿੱਧਾ ਸਾਦਾ ਉਹ ਇਹ ਸਾਕ ਕਰਾਉਣਾ ਹੁਣ ਕਰਾ ਲਾ ਹੁਣ ਨਹੀਂ ਮੋੜਦਾ ਇਹਦਾ ਕਿ ਵਿੱਚ ਏਡਾਂ ਕਰਦਾ ਭਾਈ ਦੇ ਸਹੁਰੀ ਆ ਕੇ ਇਹਦਾ ਇੰਨਾ ਕੀ ਦਿਮਾਗ ਆ ਤਾਈ ਇਹ ਤਾਂ ਲੱਗ ਗਿਆ ਮੈਨੂੰ ਪਤਾ ਗੱਲਾਂ ਸੁਣ ਕੇ ਹੁਣ ਤੂੰ ਲੱਡੂ ਖਾਣ ਲਈ ਤਿਆਰ ਹੋ ਜਾ ਮੁੰਡਾ ਹੀ ਹੋ ਤੈਨੂੰ ਕਿਵੇਂ ਪਤਾ ਮੈਨੂੰ ਬਖਸ਼ਾ ਅੱਲਾ ਤਾਲਾ ਦੀ ਮੈਨੂੰ ਸਭ ਪਤਾ ਲੱਗ ਜਾਂਦਾ ਕੀ ਹੋਣਾ ਅੱਛਾ ਫਿਰ ਦੱਸ ਮੇਰਾ ਵਿਆਹ ਕਦੋਂ ਹੋਊਗਾ ਤੇ ਕਿੱਥੇ ਹੋਊਗਾ ਤੁਰਦਾ ਨਹੀਂ ਇੱਥੇ ਡੇਰਾ ਲਾ ਕੇ ਬਹਿ ਗਿਆ ਦੇ ਉਹਦਾ ਜਵਾਬ ਬੁੜੀਏ ਕਦੋਂ ਹੋਊ ਕਿੱਥੋਂ ਹੋਊਦਾ ਤਾਂ ਮੈਨੂੰ ਪਤਾ ਨਹੀਂ ਕੁੜੀਏ ਨੂੰ ਇਹੋ ਜਿਹੀ ਮਿਲੂ ਖੜ ਖੜ ਲੋਕੀ ਦੇਖਣਗੇ ਨਾਲੇ ਲੋਕੇ ਵੀ ਆਹ ਹੋਰ ਪਰੀ ਕਿੱਥੋਂ ਲਿਆਇਆ ਇਹਦੀ ਭੈਣੋ ਸਾਲਾ ਸਾਡੇ ਪਿੰਡੋਂ ਨਾ ਲੈ ਜੇ ਕਿਸੇ ਨੂੰ ਪੱਟ ਕੇ ਉਹ ਥੋਲੂ ਤੂੰ ਆਪਣੀ ਭੈਣ ਦਾ ਧਿਆਨ ਰੱਖੀ ਚੱਲ ਓਏ ਉਹ ਦਹੀਂ ਲਿਆ ਮੈਂ ਨਾਲਾ ਲਿਆਈ ਲਿਆਈ ਮੈਂ ਲੈਣਾ ਲੈ ਲੈ ਬਾਈ ਪੱਲਿਆ ਬਾਈ ਨੀ ਕਮਾ
की करी जानी है? आ गई भेणे, जा जाकर डंगरा नू पट्ठे पाया। हाँ ठीक है। कमो किन्नी सोहनी है बेबे, सुरजीत ते जिंदर ता इहदे पायर वर्गियां वी है नहीं सी। देखिया तू चज नाल मैनूं पहली वारी है, इन्नी छेती पसंद आ गई मैं तैनूं। मेरी पसंद ना पसंद दा फैसला तां झट जी हो जांदा जी, मैनूं तां जे को पहली वारी जच गया भावें कपड़ा लीड़ा बंदा जनौर डंगर, दूजी वारी अपनी गल नहीं बणदी हैगी। अच्छा जी, मेरे च की जच गया तैनूं? तू तां ढाबे दे फुल के वर्गी है, नरम मटियार। हाय बेशरम कुत्ते वर्गा ਕਿਵੇਂ ਬੋਲਦਾ ਹੈ? ਹਾਏ ਹਰਾਂਬੜ ਜੀ ਕਿਵੇਂ ਸੰਗਦੀ ਹੈ? ਸਿਧਰਾ ਜਿਆ। ਹਾਏ ਚਲਾਕੋ ਜੀ, ਜਿਵੇਂ ਜਾਦੂ ਆਉਂਦਾ ਨਾ, ਮੈਂ ਸੁਰਮਾ ਬਣ ਕੇ ਤੇਰੀਆਂ ਅੱਖਾਂ 'ਚ ਵੜ ਜਾਣਾ ਸੀ ਤੇ ਤੈਨੂੰ ਤਵੀਤ ਬਣਾ ਕੇ ਆਪਣੇ ਗਲ 'ਚ ਪਾ ਲੈਣਾ ਸੀ। ਹਾਏ ਤੂੰ ਤੇ ਡੋਰ ਦੇ ਪਿੰਨੇ ਵਾਂਗੂ ਉੱਧਰ ਦਾ ਹੀ ਤੁਰਿਆ ਜਾਂਦਾ। ਓ ਆ ਕੀ ਹੋ ਰਿਹਾ? ਹਾਂ ਮੋਹ ਬਿਹਾਰ ਦੀਆਂ ਗੱਲਾਂ। ਹਾਂ ਹਾਂ, ਮੇਰੇ ਜੀਜੇ ਦੇ ਜੀਜੇ ਦਾ ਭਾਈ ਹੈ। ਹਾਂ ਮੱਗਰ ਸਿੰਘ ਸੰਧੂ। ਆ ਬੱਲੀ ਨਾਲ ਦੇ ਪਿੰਡੋਂ ਲਾਹੌਰੋਂ ਪੜ ਕੇ ਆਇਆ। ਲਾ ਹਾਂ ਲਾਹੌਰ ਖੜਾ, ਦੱਸਣ ਤਾਂ ਐ ਲੱਗਿਆ ਜੇ ਬੜਾ ਦਿੱਲੀ ਦੱਖਣੋਂ ਪੜ ਕੇ ਆਇਆ ਹੋਵੇ। ਬੱਲੀ ਤੂੰ ਇੱਧਰ ਕੀ ਕਰਦਾ? ਓ ਮੇਰੇ ਸਾਈਕਲ ਦੀ ਹਵਾ ਨਿਕਲ ਗਈ ਸੀ, ਮਨ ਲੱਗਾ ਤੁਹਾਡੇ ਵੱਲੇ ਪੰਪ ਹੋਏਗਾ। ਤੇਰੇ ਲਵੇ ਸਾਈਕਲ ਹੈ? ਸਾਡੇ ਪੰਪ ਕਿੱਥੇ? ਜੀਜੇ ਲਵੇ ਕਿਹੜਾ ਸਾਈਕਲ ਹੈ? ਲਾ ਪੰਪ ਕੀ ਕਰਨਾ, ਉਹ ਸਾਈਕਲ 'ਚ ਫੂਕਦਾ ਮੈਂ ਮੂੰਹ ਨਾ ਭਰ ਦੂੰ। ਐ ਫੂਕ ਤਾਂ ਪੂਰੀ ਲੱਗਦੀ ਆ, ਭੁਲੇਖਾ ਪੈ ਗਿਆ ਲੱਗਦਾ ਪਤੰਦਰ ਨੂੰ। ਚੱਲ ਪਤਾ ਕਿਹੜਾ ਮਾਰੀਏ। ਮੇਰੇ ਲਈ ਰਿਸ਼ਤਾ ਆਇਆ ਪਟਿਆਲੇ ਤੋਂ। ਫਿਰ ਮੇਰੇ ਨਾਲ ਵਿਆਹ ਨਹੀਂ ਕਰਾਉਣਾ? ਕਰਾਉਣਾ? ਮੈਂ ਪੰਡਤਾਂ ਦਾ ਮੁੰਡਾ ਤੇ ਤੂੰ ਜੱਟਾਂ ਦੀ ਕੁੜੀ, ਕਿਸੇ ਨੇ ਕਰਨਾ ਹੀ ਨਹੀਂ ਆਪਣਾ। ਆਹੋ ਜੀਜੇ ਨੇ ਵੀ ਹਾਂ ਨਹੀਂ ਕਰਨੀ, ਜੇ ਮੇਰੇ ਮਾਂ ਪਿਓ ਜ਼ਿੰਦਾ ਹੁੰਦੇ ਨਾ ਤੇ ਸ਼ਾਇਦ ਹਾਂ ਕਰ ਦਿੰਦੇ। ਹੁਣ ਤਾਂ ਸਾਰੀ ਜ਼ਿੰਦਗੀ ਕੰਮੋ ਦੇ ਕੰਮ ਹੀ ਕਰਨੇ ਆ ਮੱਗਰ ਸਿਆ, ਉਹ ਵੀ ਗਰਦਾਰੀ ਲਾਲ ਬਣ ਕੇ। ਉਹ ਜਦੋਂ ਜਾਇਆ ਕਰੂਗੀ ਕੰਮੋ ਪੱਠੇ ਵੱਢਣ, ਨੀ ਤੇਰੇ ਨਾਲ ਨਾਲ ਚੱਲੂ ਨੀ ਗਿਰਧਾਰੀ ਲਾਲ, ਸ਼ਾਵਾਂ ਨੀ ਗਿਰਧਾਰੀ ਲਾਲ। ਮਨ ਮੇਰੀ ਇਹੀ ਕਰਨਾ ਪੈਣਾ। ਦੇਖ ਲਾ ਮਰਜ਼ੀ ਆ ਤੇਰੀ, ਜੇ ਤੂੰ ਇਹ ਕਰ ਸਕਦੀ ਆ ਤਾਂ ਮੈਂ ਤੇਰੇ ਨਾਲ। ਇਹੀ ਕਰਨਾ ਪੈਣਾ ਜੇ ਸਾਰੀ ਉਮਰ ਇਕੱਠੇ ਰਹਿਣਾ ਤਾਂ। ਠੀਕ ਆ ਫਿਰ। ਹਾਏ ਕੰਮੋ ਨੂੰ ਬਿਠਾ ਲਿਆ ਕਰਨਾ ਗੱਦੀ ਤੇ, ਤੇ ਮੁੰਡਾ ਸਾਡਾ ਬੈਠਿਆ ਕਰੂ ਡੰਡੇ ਤੇ, ਤੜਕੇ ਹੋਈ ਨਿਕਲ ਗਿਆ ਕਰਨਾ ਵਾ, ਆਹ ਥੋੜੇ ਨੂੰ ਮੁੜਿਆ ਕਰਾਂਗੇ ਘੁੰਮ ਫਿਰ ਕੇ। ਗਿਰਧਾਰੀ ਲਾਲ ਸ਼ੁਕਰ ਆ ਬਾਬੇ ਦਾ ਮੈਂ ਇਕੱਲਾ ਹੀ ਸੀ, ਜੇ ਕਿਤੇ ਕੰਮੋ ਹੁੰਦੀ ਜਾ ਜਾਂਦੀ ਹੋ ਜਾਣੀ ਸੀ, ਵਿਚਾਰੀ ਦਾ ਹੱਥ ਪੈਰ ਟੁੱਟ ਜਾਂਦਾ। ਰੋਟੀ ਮੈਨੂੰ ਬਣਾਉਣੀ ਪਿਆ ਕਰਨੀ ਸੀ। ਰੋਟੀ ਪੁੱਛ ਨਾ, ਰੱਖੀ ਚੱਲ, ਤੇਰੇ ਹੱਥ ਤੋਂ ਮੈਂ ਬਿਨਾਂ ਗਿਣੇ ਦਿਨ ਰਾਤ ਖਾ ਸਕਦਾ। ਵੇ ਹੌਲੀ ਬੋਲ, ਇਹੋ ਜਿਹੀਆਂ ਗੱਲਾਂ ਮਲੱਕੜੇ ਖੁਸਰ ਫੁਸਰ ਕਰਕੇ ਕਰਦੇ ਹੁੰਦੇ ਨੇ। ਅੱਛਾ ਜੀ, ਫਿਰ ਐ ਕਰ, ਮੱਖਣ ਨਾਲ ਚੁੱਪੜ ਕੇ ਰਾੜੀਆਂ ਹੋਈਆਂ ਲੈ ਕੇ ਆ। ਭੁੱਖੜ ਓਏ ਰੱਜੀ ਹੋਈਏ। ਮੇਰੇ ਵੱਲੋਂ ਤੈਨੂੰ ਪੱਕੀ ਹਾਂ ਏ, ਤੇਰਾ ਮਤਲਬ ਕੀ ਕਹਿੰਦਾ ਏ? ਵੇ ਜਦੋਂ ਦਾ ਤੈਨੂੰ ਮੈਂ ਵੇਖਿਆ ਹੈ ਨਾ, ਬਿਨਾਂ ਝਾਂਚਰਾਂ ਤੋਂ ਛਣ ਛਣ ਕਰਦੀ ਫਿਰਦੀ ਆ। ਆਹ ਗੱਲ ਸੁਣ ਕੇ ਬੁਰਕੀ ਸਿੱਧੀ ਕੜੁੱਪ ਕਰਕੇ ਅੰਦਰ ਗਈ। ਬਾਕੀ ਦੀਆਂ ਗੱਲਾਂ ਬਾਅਦ ਚ ਕਰਾਂਗੇ, ਡੰਗਰ ਵਾਲੇ ਚ ਆ ਜੀ। ਬੀਬੀ ਤੇਰੇ ਪੁੱਤ ਨੂੰ ਡੰਗਰ ਵਾਲੇ ਚ ਬੁਲਾਉਂਦੀ ਆ ਇਕੱਲੇ ਨੂੰ, ਦੇਖੀ ਕੁਛ ਉੱਚਾ ਨੀ ਮਹੀਨਾ ਉਹ ਜੇ। ਹਾਈ ਕੀ ਕਹਿੰਦਾ ਸੀ ਗਰਦਾਰੀ? ਕਹਿੰਦਾ ਮੇਰੀ ਭਾਬੀ ਦਾ ਖਿਆਲ ਰੱਖਿਓ, ਪੂਰੀ ਸੇਵਾ ਕਰਿਓ। ਇਹ ਬਿੰਬੜ ਜਿਹਾ ਇੰਨੀਆਂ ਸਿਆਣੀਆਂ ਗੱਲਾਂ ਕਿਵੇਂ ਕਰ ਗਿਆ? ਮੈਨੂੰ ਕੀ ਪਤਾ, ਤੂੰ ਜਾਣੇ ਤੇ ਤੇਰਾ ਦਿਓਰ ਨੀ ਉਹ ਜੇਠ ਹੈ ਦਾ। ਕੰਮੋ ਇੱਕ ਰੋਟੀ ਦੇ ਕੇ ਜਾਈ। ਕੀ ਕਿਹਾ? ਉੱਚੀ ਬੋਲ, ਐ ਕਿਉਂ ਬੋਲਦਾ ਜਿਵੇਂ ਮੂੰਹ ਸੀਤਾ ਹੁੰਦਾ? ਭਾਬੀ ਮੇਰੇ ਪੁੱਤ ਦੀ ਉਹ ਟੰਗ ਅੜਾਈ ਜਾਂਦੀ ਆ ਬੰਦੇ ਤੀਵੀਂ ਚ। ਰੋਟੀ ਦੇ ਕੇ ਜਾਇਓ ਇੱਕ। ਜਾਦੇ ਆ ਜਾਦੇ ਆ। ਨੇੜੇ ਆ ਜਾ ਤੇਰੇ। ਹੋਰ ਕਿੰਨਾ ਨੇੜੇ ਆਵੇਂਗਾ, ਦਿਲ ਚ ਘਰ ਪਾ ਲਿਆ ਤੂੰ। ਹਾਏ ਏਦਾਂ ਨਾ ਕਹਿ, ਮੈਨੂੰ ਹੋਰ ਹੋਰ ਜਿਹਾ ਹੁੰਦਾ। ਕਿੰਨੀਆਂ ਕਾਲੀਆਂ ਨੇ ਨੇੜੇ ਆਉਣ ਦੀਆਂ, ਹੁਣ ਆਰਾਮ ਨਾਲ ਗੱਲ ਕਰ, ਬਥੇਰੀ ਹੋ ਗਈ ਖੁਸਰ ਫੁਸਰ।
जी करदा तेनू खिच के कोल नू करला तेनू गट गट करके पी जावां वेखो जीआं गल्लां किथों सिखियां ने ओ सत्त च सारे इह जीआं गल्लां करदे आ बुढ़े ज्यादे करदे आ हाय मैं मर जावां ओ सच्ची ओ तां तीवी दी अख नाल तलाशी लैंदे आ झूठा सौ लगे वट्टे महाराज दी अच्छा इक गल दस हां तू सच्ची मैनू पसंद करदा है ओ मैनू तां बाली जच गई तू मैं तेरे जीजे नाल कल वी गल कर लैणी आ ब्याह दी इक बुग्गी लै लवां तेरी बेशर्मा ਵਿਆਹ ਤੋਂ ਪਹਿਲਾਂ ਬੁੱਗੀਆਂ ਲਵੇਗਾ ਜੀਜੇ ਨਾਲ ਗੱਲ ਕਰੇਗਾ ਫੇਰ ਨਹੀਂ ਹੋਣਾ ਵਿਆਹ ਜੇ ਵਿਆਹ ਕਰਵਾਉਣਾ ਹੈ ਤਾਂ ਮੈਨੂੰ ਭਜਾ ਕੇ ਲੈ ਜਾ ਲੈ ਭਜਾ ਕੇ ਕਿਉਂ ਲੈ ਜਾਣਾ ਉਹ ਮੈਂ ਠੋਕ ਕੇ ਗੱਲ ਕਰੂੰਗਾ ਆਪਣੇ ਵਿਆਹ ਦੀ ਤੇਰੇ ਜੀਜੇ ਨਾਲ ਫੇਰ ਨਹੀਂ ਹੋਣਾ ਵਿਆਹ ਮੇਰਾ ਜੀਜਾ ਤੈਨੂੰ ਭੋਰਾ ਪਸੰਦ ਨਹੀਂ ਕਰਦਾ ਜੀਤੋ ਦਾ ਸਾਕ ਮੋੜਤਾ ਸੀ ਤਾਂ ਕਰਕੇ ਓਸ਼ੇ ਹਾਂਜੀ ਲੈ ਠੀਕ ਆ ਫਿਰ ਮੈਂ ਉਹਨਾਂ ਨੂੰ ਕਹਿ ਦੂੰਗਾ ਵੀ ਤੁਸੀਂ ਤਾਂ ਵਿਆਹਣੀ ਨਹੀਂ ਜੱਟ ਲੈ ਚੱਲਿਆ ਕੰਮ ਨੂੰ ਕੱਢ ਕੇ ਕਮਲਿਆ ਕਦੇ ਕਦੇ ਮੈਨੂੰ ਲੱਗਦਾ ਹੈ ਕਿ ਤੇਰੇ ਖੋਪੜ ਵਿੱਚ ਨਾ ਦਿਮਾਗ ਨਹੀਂ ਪਾਇਆ ਰੱਬ ਨੇ ਜੋ ਮਰਜ਼ੀ ਆ ਮੈਂ ਤਾਂ ਦੱਸ ਕੇ ਹੀ ਭਜਾਉਂਗਾ ਨਾ ਤੈਨੂੰ ਤੇਰੀ ਬੀਬੀ ਦੀ ਸੌਂ ਲੋ ਹੁਣ ਬੀਬੀ ਦੀ ਸੌਂ ਪਵਾਤੀ ਬੀਬੀ ਦੀ ਸੌਂ ਨਹੀਂ ਮੈਂ ਤੋੜਦਾ ਨਹੀਂ ਤਾਂ ਮੇਰੀ ਮਰੀ ਹੋਈ ਬੀਬੀ ਨਾ ਮੈਨੂੰ ਮਿਲਣ ਨਹੀਂ ਆਉਂਦੀ ਠੀਕ ਹੈ ਫਿਰ ਹੁਣ ਕੱਲ ਰਾਤ ਤਿਆਰ ਰਹੀ ਕਿਤੇ ਮੁੱਕਰ ਨਾ ਜਾਈ ਲੈ ਜੱਟ ਤਾਂ ਮਰਦਾ ਮਰ ਜੂ ਮੁੱਕਰ ਤਾਂ ਨਹੀਂ ਬੀਬੀ ਭੜਕਦਾ ਤੇਰਾ ਪੁੱਤ ਹੁਣ ਨਹੀਂ ਬਚਦਾ ਗਰਦਾਰੀ ਚਾ ਮਾਰ ਲੈ ਅੱਖਾਂ ਕੱਲ ਨੂੰ ਅੱਖਾਂ ਵਿੱਚ ਕਸੂਨ ਦੇ ਕੇ ਰੋਵੇਗਾ ਕੀ ਕਿਹਾ ਕੁਛ ਨਹੀਂ ਚਾ ਕੁਛ ਦੂਜੂ ਕਿਆ ਲੱਗਦਾ ਵਾ ਮੇਰੇ ਮੂੰਹ ਚ ਭਿੱਜੀ ਪਈ ਆ ਕੰਮੋਂ ਪਸੰਦ ਆ ਤੈਨੂੰ ਸੰਗ ਕਰ ਨਿਆਣੀ ਆ ਹਜੇ ਨਿਆਣੀ ਨਿਊਣੀ ਨੀ ਤੇਰੇ ਤੋਂ ਵੀ ਜ਼ਿਆਦਾ ਚੰਟਾ ਉਹ ਅੰਦਰੋਂ ਤਾਂ ਮੈਂ ਵੀ ਨਿਆਣਾ ਹੀ ਆ ਕਰਾਂ ਫਿਰ ਵੀਰੇ ਨਾਲ ਵਿਆਹ ਦੀ ਗੱਲ ਹੈ ਕਮੀਨਾ ਲੈ ਦੱਸ ਵਿਆਹ ਨਹੀਂ ਕਰਾਉਣਾ ਨਿਆਣੀ ਹਲੇ ਨਿਆਣੀ ਹੈ ਇੰਨੀ ਵੀ ਨਿਆਣੀ ਨਹੀਂ ਵਿਆਹ ਨਾਲ ਹੀ ਤਾਂ ਹੋਈ ਪਈ ਆ ਤੇਰੇ ਨਹੀਂ ਲੱਛਣ ਵਿਆਹ ਕਰਾਉਣ ਦੇ ਹੁਣ ਆਪਣਾ ਵਿਆਹ ਨਹੀਂ ਹੋਣਾ ਭਾਬੀ ਨੂੰ ਤਾਂ ਨਾ ਕਰਤੀ ਮੈਂ ਤਾਂ ਤੇਰੀ ਆ ਅੱਜ ਰਾਤੀ ਆਪਾਂ ਭੱਜ ਜਾਣਾ ਯਾਰ ਭੱਜਣਾ ਕਿਉਂ ਹੈ ਜਦੋਂ ਭਾਬੀ ਤਾਂ ਵਿਆਹ ਲਈ ਤਿਆਰ ਹੈ ਹਾਏ ਮੈਂ ਦੱਸਿਆ ਸੀ ਨਾ ਮੇਰਾ ਜੀਜਾ ਤੈਨੂੰ ਪੂਰਾ ਪਸੰਦ ਨਹੀਂ ਕਰਦਾ ਫਿਰ ਤਾਂ ਭੱਜਣਾ ਹੀ ਪੈਣਾ ਮੈਨੂੰ ਲੱਗਦਾ ਓਏ ਉੱਠ ਓਏ ਉੱਠ ਹਾਲੀ ਜੀ ਬਾਅਦ ਚ ਬੋਲੀ ਬਣ ਜਾ ਮਿਰਜਾ ਤੇ ਲੈ ਜਾ ਮੈਨੂੰ ਚੱਲ ਉੱਠ ਸਵੇਰੇ ਚੱਲਾਂਗੇ ਸੌਂ ਲੈਣ ਦੇ ਹੁਣ ਸੌਣ ਨੂੰ ਤਾਂ ਸਾਰੀ ਉਮਰ ਪਈ ਹੈ ਚੱਲ ਉੱਠ ਜਾ ਕੱਲ ਤੋਂ ਸੌਣਾ ਥੋੜੀ ਆ ਓਹੋ ਉੱਠ ਚੱਲ ਕੁਛ ਗਿਆ ਕੁਛ ਨਹੀਂ ਹਾਲੀ ਉੱਤਰ ਠੀਕ ਨਹੀਂ ਕਰ ਰਹੇ ਸਭ ਠੀਕ ਹੈ ਤੂੰ ਜਲਦੀ ਚੱਲ ਉਹ ਵੈਸੇ ਆ ਤਾਂ ਨਜ਼ਾਰਾ ਗਿਆ ਰਾਤ ਦਾ ਵੇਲਾ ਤੂੰ ਤੇ ਮੈਂ ਹੁਣ ਤਾਂ ਬਸ ਕੋਈ ਜਾਂਡ ਆ ਜਾਵੇ ਨਾ ਮੈਂ ਤੇਰੇ ਪੱਟ ਦਾ ਸਰਾਣਾ ਲਾ ਕੇ ਸੌਂ ਜਾਵਾਂ ਤੇ ਮੈਂ ਤੇਰੇ ਹੱਡ ਤੋੜਦਾ ਤੂੰ ਇੱਥੇ ਕਰਦਾ ਓਏ ਕੁੜੀ ਵੀ ਤਾਂ ਕਰਨਾ ਆ ਦੱਸ ਬਈ ਧੰਨਵਾਦ ਭਰਾਵਾ ਮੈਨੂੰ ਘਰੋਂ ਲੈ ਕੇ ਆਉਣ ਲਈ ਹੁਣ ਸ਼ੂਟ ਵੱਟ ਜਾ ਪਿੰਡ ਨੂੰ ਮੈਂ ਸਮਝਿਆ ਨਹੀਂ ਬੱਲੇ ਓ ਗਰਦਾਰੀ ਤੂੰ ਹਲੇ ਤੱਕ ਨਹੀਂ ਸਮਝਿਆ ਓਏ ਮੇਰੀ ਆ ਮੇਰੇ ਨਾਲੇ ਜਾਊ ਜੇ ਤੇਰੀ ਆ ਫਿਰ ਮੇਰੇ ਨਾਲ ਕਿਉਂ ਆਈ ਆ ਕਿਉਂਕਿ ਮੇਰੇ ਤੇ ਕੋਈ ਸ਼ੱਕ ਨਹੀਂ ਕਰੂ ਤੇ ਇਹਦਾ ਜੀਜਾ ਹੁਣ ਤੇਰੇ ਹੱਡ ਜ਼ਰੂਰ ਪੰਨੂ ਇਹਦਾ ਮਤਲਬ ਜੋ ਤੂੰ ਕਿਹਾ ਉਹ ਸਭ ਝੂਠ ਸੀ
ਇਹ ਤਾਂ ਫਿਰ ਮਾੜੀ ਗੱਲ ਹੋਈ ਨਾ। ਪਰ ਜੇ ਹੁਣ ਮੇਰੇ ਨਾਲ ਆਈ ਹੈ ਜਾਏਂਗੀ ਵੀ ਮੇਰੇ ਨਾਲ ਹੀ। ਕਿੱਥੇ ਤੇਰੇ ਪਿੰਡ? ਨਾ, ਇਹ ਮੇਰੇ ਭਾਈ ਦੇ ਸਾਲੇ ਦੀ ਸਾਲੀ ਹੈ, ਉਸ ਘਰ ਦੀ ਇਮਾਨਤ ਹੈ, ਉੱਥੇ ਹੀ ਜਾਊਗੀ। ਕੀ ਕਰੇਂਗਾ ਬੱਲੀ? ਬੱਲੀ ਇਹਨੂੰ ਛੱਡ ਦੇ, ਸਿਧਰਾ ਜਿਹਾ ਆਪਾਂ ਚੱਲਦੇ ਹਾਂ ਨਾ। ਸਿਧਰੇ ਤੇ ਸਿੱਧੇ ਚ ਬੜਾ ਫਰਕ ਹੁੰਦਾ। ਮੈਂ ਸਿੱਧਾ ਹੈ ਤੇ ਮੇਰੇ ਹੁੰਦੇ ਕੋਈ ਪੁੱਠਾ ਕੰਮ ਨਹੀਂ ਹੋ ਸਕਦਾ। ਕੀ ਕਰ ਲੇਗਾ ਤੂੰ? ਜੱਟ ਦਾ ਪੋਤਾ, ਸੁਹਾਗਾ ਮਾਰ ਕੇ ਜ਼ਮੀਨ ਪੱਧਰੀ ਕਰ ਦੇਈਦੀ ਆ, ਤੂੰ ਤਾਂ ਚੀਜ ਕੀ ਆ। ਬੀਬੀ ਚੱਕ ਦਾ ਫੱਟੇ ਸੜੇ ਦੇ। ਹੁਣ ਤਾਂ ਤੈਨੂੰ ਮੇਰਾ ਕੀਤਾ ਹੋਇਆ ਜ਼ਹਿਰ ਵਰਗਾ ਲੱਗਦਾ ਹੋਊ, ਪਰ ਇੱਕ ਗੱਲ ਯਾਦ ਰੱਖੀ, ਜਿਹੜਾ ਹੱਕ ਨਾਲ ਤੈਨੂੰ ਘਰ ਤੁਲ ਜਾਣ ਦੀ ਹਿੰਮਤ ਨਹੀਂ ਨਾ ਰੱਖਦਾ, ਉਹ ਪਿਆਰ ਕੀ ਨਿਭਾਊਗਾ। ਤੇਰੇ ਵਰਗੀ ਕੁੜੀ ਲਈ ਤਾਂ ਬੰਦਾ ਮੌਤ ਨਾਲ ਮੱਥਾ ਲਾ ਲੇ, ਇਹ ਸਾਲਾ ਘਰਦਿਆਂ ਨਾਲ ਗੱਲ ਨਹੀਂ ਕਰ ਸਕਿਆ। ਚੰਗਾ ਭਾਬੀ ਸਿੰਘ ਜੀ, ਮੈਂ ਚੱਲਦਾ ਆਪਦੇ ਪਿੰਡ ਨੂੰ, ਬਥੇਰਾ ਦੇਖ ਲਿਆ ਤੇਰਾ ਪਿੰਡ। ਆ ਕੀਤੀ ਨਾ ਮਰਦਾਂ ਵਾਲੀ ਗੱਲ ਗਰਦਾਰੀ ਨੇ, ਜਾ ਜਾ ਕੇ ਖੁਦ ਛਾਲ ਮਾਰ ਕੇ ਮਰ ਜਾ। ਬਾਪੂ, ਓ ਬਾਪੂ, ਓ ਬਾਪੂ ਸਿੰਘ ਜੀ, ਉਦੋਂ ਕੀ ਕਹਿੰਦਾ ਸੀ ਪਿਛਲੀ ਵਾਰੀ ਤੇਰਾ ਸੀਨਾ ਜਿਹਾ ਕੀ ਹੋ ਗਿਆ ਸੀ? ਛਲਣੀ ਹੁਣ ਤੇਰਾ ਸੀਨਾ ਚੌੜਾ ਨੀ ਹੋਇਆ? ਬਈ ਮੇਰਾ ਪੁੱਤ ਮੱਘਰ ਸਿਉਂ ਇੰਨਾ ਚੰਗਾ ਕੰਮ ਕਰਕੇ ਆਇਆ, ਨਾ ਦੰਦੀਆਂ ਕੱਢਣ ਵਾਲੀ ਕੀ ਗੱਲ ਆ। ਲੋਕ ਵੀ ਮੇਰੇ ਪੁੱਤ ਦੇ ਸਾਲੇ ਐਡੇ ਖਰਾਬ ਨੇ ਨਾ, ਮਾੜੀ ਗੱਲ ਦੇ ਉੱਤੇ ਵੱਡੂ ਖੰਮ ਕਰਨ ਨੂੰ ਜਾਂਦੇ ਨੇ ਤੇ ਚੰਗੀ ਗੱਲ ਦੇ ਉੱਤੇ ਸਾਲਾ ਕੋਈ ਸਾਬਾ ਸੇ ਨਹੀਂ ਦਿੰਦਾ। ਚਾਚਾ ਚਾਚਾ, ਕਈ ਵਿਹਲੀ ਆ? ਉਹ ਛੱਡ ਕੇ ਹੀ ਨੂੰ, ਤੂੰ ਦੱਸ ਤੇਰੀ ਬੇਬੇ ਵਿਹਲੀ ਆ? ਕਿਉਂ, ਕੀ ਕਰਾਉਣਾ? ਮੇਰੇ ਬਾਪੂ ਦੀਆਂ ਲੱਤਾਂ ਘਟਾਉਣੀਆਂ ਸੀ। ਹੋਰ ਨੀ ਕਹੋ, ਸਾਲੇ 24 ਘੰਟੇ ਮੰਗਣ ਤੁਰੇ ਰਹਿੰਦੇ ਆ। ਬਾਪੂ ਤਾਂ ਝਾਕਦਾ ਹੀ ਰਹਿਣਾ ਉੱਧਰ, ਮੈਂ ਮਰ ਜੂਗਾ, ਮੈਨੂੰ ਤਾਂ ਭੂਤ ਘੇਰੀ ਖੜੇ ਨੇ। ਭੂਤ ਨੀ, ਤੈਨੂੰ ਜਮਦੂਤ ਘੇਰੀ ਖੜੇ ਨੇ। ਇੰਨਾ ਨਸ਼ਾ ਕੀਤਾ ਹੋਇਆ, ਉੱਤੋਂ ਲੱਡੂ ਖਾਈ ਜਾਂਦਾ, ਉਹ ਕੋਈ ਨਿੰਬੂ ਨੁੰਬੂ ਚੱਟ ਲੈ। ਤੇਰੇ ਸਹੁਰੇ ਤੋਂ ਆਈ ਹੈ ਭਾਜੀ? ਮੇਰੇ ਸਹੁਰੇ ਤੋਂ ਭੈਂਸ ਵੀ ਆਈ ਹੈ, ਕੱਲ ਨੂੰ ਕਹੇਗਾ ਮੈਂ ਉਹ ਖਾਣੀ ਹੈ। ਤੇਰੇ ਵਰਗੇ ਭੰਗੀ ਨਾ ਜਾਂ ਰੋਂਦੇ ਜਾਂਦੇ ਆ, ਜਹਾਨ ਤੋਂ ਜਾਂ ਹੱਸਦੇ ਜਾਂਦੇ ਆ। ਜੇਠੂ ਭਾਈ, ਆ ਮੈਂ ਜਿਹੜਾ ਕੁਛ ਜੱਗਰ ਬਾਈ ਦੇ ਸਹੁਰੇ ਕੀਤਾ ਨਾ, ਇਹ ਸਾਰਾ ਕੁਛ ਆਪ ਹੀ ਹੋ ਗਿਆ ਮੈਥੋਂ। ਆ ਰੂੜੇ ਦੇ ਸਹੁਰੇ ਵੀ ਆਪ ਹੀ ਹੋ ਗਿਆ ਹੋਣਾ ਹੈ। ਉਹੀ ਤਾਂ ਗੱਲ ਆ ਬਾਈ, ਮੈਨੂੰ ਨਾ ਚੰਗੇ ਮਾੜੇ ਦੀ ਸਮਝ ਨਹੀਂ ਲੱਗਦੀ ਹੈਗੀ। ਜੇ ਭਲਾ ਦੀ ਚੰਗਾ ਵੀ ਬੰਦਾ ਕਰਦਾ ਤੇ ਮਾੜਾ ਵੀ ਬੰਦਾ ਕਰਦਾ, ਫਿਰ ਬੰਦਾ ਇਕੱਲਾ ਚੰਗਾ ਹੀ ਕਿਉਂ ਨਹੀਂ ਕਰਦਾ? ਚੰਗਾ ਤਾਂ ਦੇਵੀ ਦੇਵਤੇ ਕਰਦੇ ਆ। ਤੇ ਫਿਰ ਬੰਦੇ ਬਣਾਉਣ ਦੀ ਕੀ ਲੋੜ ਆ? ਰੱਬ ਨੂੰ ਇਕੱਲੇ ਦੇਵੀ ਦੇਵਤੇ ਹੀ ਬਣਾਉਣੇ ਚਾਹੀਦੇ ਆ। ਲੈ ਵੇ, ਤੂੰ ਤਾਂ ਦਿਨੋ ਦਿਨ ਸਿਆਣਾ ਹੋਈ ਜਾਣਾ, ਹੁਣ ਤਾਂ ਲੱਗਦਾ ਸਾਕ ਕਰਾਉਣਾ ਹੀ ਪਊ। ਸੱਚੀ ਭਾਬੀ? ਲੈ ਹੋਰ ਕੀ, ਮੈਂ ਤਾਂ ਜਿਹੜੇ ਬੋਲ ਕਰਤੇ ਪੁਗਾ ਕੇ ਹਟੂ। ਲੈ ਫਿਰ ਖੱਟ ਲੈ ਪੁੰਨ ਭਾਬੀ, ਮੈਨੂੰ ਲਿਆ ਦੇ ਕੋਈ ਨਾਭੇ ਦੀ ਬੋਤਲ ਅਰਗੀ। ਹੁਣ ਤਾਂ ਸਮਝ ਲੈ ਗੱਲ ਪੱਕੀ ਹੋਏ, ਕੁੜੀ ਨਾਭੇ ਦੀ ਹੋਏ, ਮੇਰੀ ਭਾਬੀ ਦੀ ਛੋਟੀ ਭੈਣ ਕੁਲਜੀਤ। ਕੁਲਜੀਤ? ਕੁਲਜੀਤ ਤੋਂ ਮੈਂ ਕੀ ਕਰੂੰਗਾ? ਨਹੀਂ ਕੁਲਜੀਤ, ਕੀ ਸੋਚੀ ਜਾਨਾ ਪੁੱਤ? ਖਾਸਾ ਕੁਛ ਕੁਲਜੀਤ ਬਾਰੇ ਤੇ ਦੁਨੀਆ ਬਾਰੇ। ਕੁਲਜੀਤ ਦਾ ਤਾਂ ਆਉਣ ਵਾਲਾ ਵੇਲਾ ਹੀ ਦੱਸੋ, ਤੂੰ ਦੁਨੀਆ ਦੀ ਦੱਸ। ਦੁਨੀਆ ਤਾਂ ਮੇਰੇ ਪੁੱਤ ਦੀ ਕਲੋਟੀ ਆ ਬੀਬੀ। ਕਿਵੇਂ? ਦੁਨੀਆ ਉਹੋ ਜਿਹੀ ਨਹੀਂ ਹੈਗੀ ਜਿਹੋ ਜਿਹੀ ਹੋਣੀ ਚਾਹੀਦੀ ਆ, ਇੱਥੇ ਸਾਰਾ ਕੁਛ ਪੁੱਠਾ ਹੀ ਹੁੰਦਾ। ਆਪਣੇ ਆਪ ਨੂੰ ਉਹੋ ਜਿਹਾ ਬਣਾਈਏ ਜਿਹੋ ਜਿਹਾ ਅਸੀਂ ਦੂਜਿਆਂ ਨੂੰ ਦੇਖਣਾ ਤੇ ਸੁਣਨਾ ਚਾਹੁੰਦੇ ਹਾਂ। ਹਾਂ, ਮਾਵਾਂ ਕਿੰਨੀਆਂ ਸੋਹਣੀਆਂ ਗੱਲਾਂ ਦੱਸਦੀਆਂ ਬੀਬੀ, ਫਿਰ ਵੀ ਪਤਾ ਨਹੀਂ ਰੱਬ ਉਹਨਾਂ ਨੂੰ ਕਿਉਂ ਲੈ ਜਾਂਦਾ। ਮੇਰੇ ਨਾਲ ਤਾਂ ਧੱਕਾ ਹੀ ਹੋਇਆ, ਰੱਬ ਤੈਨੂੰ ਲੈ ਗਿਆ। ਜੇ ਤੂੰ ਹੁੰਦੀ ਨਾ ਬੀਬੀ, ਮੈਂ ਅਜਿਹਾ ਨਹੀਂ ਸੀ ਹੋਣਾ। ਮੈਂ ਭਾਬੀ ਕਦ ਚੱਲੀਏ ਫਿਰ ਤੇਰੇ ਪੇਕਿਆਂ ਨੂੰ? ਤੂੰ ਕਹਿ ਕੇ ਆਪਣੀ ਭਰਜਾਈ ਨੂੰ ਸੱਦ ਲਈ, ਰੱਬ ਵਾਲੀ ਨੂੰ ਵੀ ਉੱਥੇ ਹੀ ਹੈ। ਮੈਂ ਤੂੰ ਤਾਂ ਬਾਹਲਾ ਹੀ ਤੱਤਾ ਹੁੰਦਾ, ਚੱਲਾਂਗੇ ਛੇਤੀ। ਬਈ ਮੈਂ ਤਾਂ ਜਿੱਦਣ ਜਾਣਾ ਨਾ, ਮੈਂ ਤਾਂ ਗੱਡਮਾ ਜਾਂ ਕੁੜਤਾ ਚਾਦਰਾ ਪਾ ਕੇ ਬੰਨ ਕੇ ਤੁਰਲੇ ਵਾਲੀ ਪੱਗ ਆ ਵਿਹੜੇ ਦੇ ਵਿੱਚ ਖੜੇ ਹੋ ਕੇ ਕਹਿਣਾ ਵੀ ਹੈ। ਭਾਬੀ ਦੇ ਪੇਕੇ ਜਾਣ ਦਾ ਸੱਦਾ ਆ ਗਿਆ। ਹਾਏ
ਕੁੜੇ ਵੇਲੇ ਨਾਲ ਤਿਆਰ ਹੋ ਜਾਇਓ, 2-3 ਵਜੇ ਲਾਂਬੂ ਲਾਉਣਾ। ਮੈਂ ਉਹ ਸੰਤ ਕੇ ਵੀ ਬੋਲਦਾ, ਉਹਦੇ ਵੀ ਤਾਂ ਨਾਨਕੇ ਸੀ। ਕੁੜੇ ਉਹ ਤਾਂ ਤਾਏ ਦੀ ਸੁੱਖ ਨਾਲ ਉਮਰ ਖਾਸੀ ਸੀ, ਵੱਡਿਆਂ ਦਾ ਤਾਂ ਸਹਾਰਾ ਹੁੰਦਾ। ਵੇ ਸਾਨੂੰ ਕੀ ਦੇ ਸਾਰੇ ਛੱਡ ਕੇ ਤੁਰ ਗਿਆ ਮਾਮਲਾ। ਨਾ ਤੈਨੂੰ ਕਾਹਦਾ ਚਾਅ ਚੜਿਆ ਵੇ, ਮੇਰਾ ਦਾਦਾ ਪੂਰਾ ਹੋ ਗਿਆ। ਭਾਬੀ ਇਸ ਦੁੱਖ ਦੀ ਘੜੀ ਦੇ ਵਿੱਚ ਨਾਭੇ ਵਾਲੀ ਆਊਗੀ। ਸਾਰੇ ਆਈ ਪਿਆ ਤੇਰਾ, ਲੀੜੇ ਬਦਲੋ, ਆਪਾਂ ਬਾਪੂ ਨੂੰ ਲਾਂਬੂ ਲਵਾਉਣ ਵੀ ਜਾਣਾ। ਕਈ ਵਾਰੀ ਤਾਂ ਬਾਬਾ ਐਂ ਲੱਗਦਾ ਜਿਵੇਂ ਮੋਢੇ ਤੇ ਹੀ ਬੈਠਾ ਹੁੰਦਾ। ਤੂੰ ਇੰਨੀ ਛੇਤੀ ਸੁਣੀ, ਮਗਰ ਸਿਆ ਬਦਲ ਲਾ ਕੱਪੜੇ, ਨਾਭੇ ਵਾਲੀ ਨੂੰ ਮਿਲਣ ਜਾਣਾ। ਉਹ ਗਰਦਾਰੀ ਜਾਣਾ ਕਿ ਨਹੀਂ? ਉਹ ਮੈਂ ਹੀ ਤਾਂ ਜਾਣਾ ਵਾ, ਆ ਗਿਆ ਬਸ। ਓਏ ਕੋਈ ਉਮਰ ਸੀ ਬਾਪੂ ਜਾਣ ਦੀ, ਘੱਟੋ ਘੱਟ ਮੇਰਾ ਵਿਆਹ ਦੇਖ ਜਾਂਦਾ। ਭਾਬੀ ਨਾਭੇ ਵਾਲੀ ਕਿੱਥੇ ਆ? ਉਹ ਗੋਰੀ ਜੀ ਜਿਹੜੀ ਪੌੜੀਆਂ ਕਰਨੀ ਖੜੀ, ਚੁੱਪ ਚੁੱਪ ਜੀ, ਉਹ ਹੈ ਤੂੰ ਰੁਕ ਰਹੀ ਹੈ ਇੱਕ ਮਿੰਟ। ਠੀਕ ਹੈ। ਭੈਣੇ ਚੁੱਪ ਕਰ, ਰੋ ਕੇ ਕੀ ਬਣਨਾ, ਸੋਹਣੀ ਉਮਰ ਭੋਗੀ ਆ ਬਾਬੇ ਨੇ। ਨਾ ਭਾਈ ਨਾ, ਰੋ ਲੈਣ ਦੇ ਨਾਭੇ ਵਾਲੀ ਨੂੰ। ਤੂੰ ਬੁੱਕੀ ਜਾ, ਇਹਨੂੰ ਮਾਰਨਾ ਰਵਾ ਕੇ, ਨਾਲੇ ਭੈਣੇ ਸਾਹਮਣੇ ਜੀਜਾ ਬੈਠਾ ਘੂਰੀ ਜਾਂਦਾ ਤੂੰ, ਤੇ ਤੂੰ ਬਗਾਨੇ ਬੰਦੇ ਨੂੰ ਚੁੱਪੀ ਪਈ ਖੜੀ ਆ। ਨਾਭੇ ਵਾਲੀ ਨੀ ਸੀ? ਸੀਦਾ ਕੀ ਮਤਲਬ, ਹੈਗੀ ਹੈ ਨਾਭੇ ਵਾਲੀ? ਇਹ ਵਿਆਹੀ ਹੋਈ ਆ। ਉਹ ਜੇ ਵਿਆਹੀ ਹੋਈ ਆ ਤਾਂ ਹੀ ਤਾਂ ਇੱਥੇ ਆ, ਸਹੁਰੇ ਨੇ ਉਹਦੇ। ਇਹ ਤੂੰ ਇਹਨੂੰ ਕਿਵੇਂ ਜਾਣਦੀ ਆ? ਕਰ ਲੋ ਕਿਉਂ ਭਾਣਾ, ਮੈਂ ਇਹਦੀ ਛੋਟੀ ਭੈਣ ਆ ਕੁਲਜੀਤ, ਨਾਭੇ ਤੋਂ, ਮੈਂ ਵੀ ਨਾਭੇ ਵਾਲੀ ਆ। ਹਾਏ ਕੁਲਜੀਤੇ, ਗੱਲ ਲੱਗ ਕੇ ਰੋਈਏ ਕੁਲਜੀਤੇ। ਪਰਾਂ ਮਾਰੇ, 90 ਸਾਲ ਦਾ ਹੋ ਕੇ ਮਰਿਆ ਬੜਾ, ਇਹ ਤਾਂ ਵੱਡਾ ਕਰੀ ਜਾਂਦੇ ਨੇ ਬੁੜੇ ਦਾ, ਤੇ ਤੈਨੂੰ ਰੋਂਦੀ ਪਈ ਆ। ਬਾਈ ਬੁੜੀਆਂ ਤਾਂ ਆਈਆਂ ਨੀ, ਤੁਸੀਂ ਪਹਿਲੇ ਤੁਰ ਪਏ। ਬੁੜੀਆਂ ਨੀ ਜਾਂਦੀਆਂ ਹੁੰਦੀਆਂ, ਉਹਨਾਂ ਦਾ ਦਿਲ ਹੌਲਾ ਹੁੰਦਾ। ਅੱਛਾ ਜੀ, ਮੈਂ ਤਾਂ ਫਿਰ ਉਈ ਆ ਗਿਆ, ਮੇਰਾ ਵੀ ਤਾਂ ਦਿਲ ਇੰਨਾ ਹੌਲਾ ਹੈ। ਆਪਾਂ ਚੱਲੀਏ ਫਿਰ ਅੱਜ, ਤੁਸੀਂ ਰਹੋ ਅੱਜ ਇੱਥੇ, ਫਿਰ ਆਪਾਂ ਕੀ ਕਰਨਾ ਹੈ। ਇਹ ਤੂੰ ਨਾਲ ਨਹੀਂ ਗਿਆ? ਯਾ ਪੁੱਤ ਮੈਂ ਵੀ। ਕਿਉਂ? ਪਤਾ ਤਾਂ ਹੈ ਤੈਨੂੰ ਭਾਬੀ। ਚੱਲ ਚੱਲ। ਮਿੱਦੀ ਨਾ ਜਾਈ ਬੇਬੇ। ਨਾਲੇ ਪਤਾ ਕਰ ਵੀ ਉਹਨੂੰ ਕੀ ਪਸੰਦ ਹੈ ਕੀ ਨਹੀਂ। ਪਰ ਕੀ ਤੂੰ ਪਤਾ ਕਰਾਂ? ਮੈਂ ਦੱਸ ਦਿੰਦੀ ਆ, ਮੈਨੂੰ ਸ਼ੱਕਰ ਪਾਰੇ, ਇਮਲੀ, ਰੱਜ ਕੇ ਸੋਣਾ, ਰੋੜੇ ਖੇਡਣਾ ਤੇ ਪਿੰਗ ਚਿੱਟਣਾ ਪਸੰਦ ਆ। ਓਸ਼ਾ, ਮੈਨੂੰ ਗੋਲੀਆਂ ਖੇਡਣਾ, ਗੁੱਲੀ ਡੰਡਾ, ਮਿੱਸੀ ਰੋਟੀ ਤੇ ਬੀਬੀ ਨਾਲ ਗੱਲਾਂ ਕਰਨੀਆਂ ਚੰਗੀਆਂ ਲੱਗਦੀਆਂ। ਮੈਨੂੰ ਚੁਗਲੀਆਂ ਚੰਗੀਆਂ ਨਹੀਂ ਲੱਗਦੀਆਂ। ਮੈਨੂੰ ਪੁੱਠਾ ਬੋਲਣਾ ਚੰਗਾ ਨਹੀਂ ਲੱਗਦਾ। ਅੱਖ ਮਾਰਨ ਵਾਲੇ ਬੰਦੇ ਤੇ ਮੈਨੂੰ ਭੋਰਾ ਪਸੰਦ ਨਹੀਂ। ਮੈਨੂੰ ਚਾਲੂ ਜਨਾਨੀਆਂ ਜਮਾਂ ਨਹੀਂ ਜੱਚਦੀਆਂ। ਮੈਨੂੰ ਨਿੱਤ ਨਹਾਉਣਾ ਬਿਮਾਰੀ ਲੱਗਦੀ ਆ। ਮੈਂ ਤਾਂ ਨਹਾਉਂਦਾ ਹੀ ਸੰਕ੍ਰਾਂਤੀ ਸੰਕ੍ਰਾਂਦਾ। ਚੱਲ ਝੂਠਾ, ਸੌ ਲੱਗੇ ਸੁਣ ਕੇ ਦੇਖ ਲਾ। ਕਿਉਂ, ਮੈਂ ਕੀ ਸੰਗਾ, ਮੈਂ ਕੀ ਤੇਰੀ ਘਰ ਵਾਲੀ ਆ? ਹਾਂ।
ਫਿਰ ਬਣ ਜਾ ਮੇਰੀ ਘਰ ਵਾਲੀ ਬੁੜੇ ਦੇ ਭੋਗ ਦੇ ਨਾਲ ਹੀ ਲਾਵਾ ਲੈ ਲਾਂਗੇ ਮਸਕਰੀਆਂ ਕਰਦਾ ਸੀ ਉਹ ਬੋਲ ਹੁਣ ਉਹ ਬਾਪੂ ਸੱਚੇ ਹੀ ਸਹੁੰ ਲੱਗੇ ਮੈਨੂੰ ਬੀਬੀ ਦੀ ਮੈਨੂੰ ਪਤਾ ਹੀ ਨਹੀਂ ਸੀ ਵੀ ਵਿਆਹ ਜੀ ਗੱਲ ਇੰਨੀ ਜ਼ੋਰ 'ਚ ਨਹੀਂ ਕਰਦੇ ਉਹ ਤੂੰ ਕਿਉਂ ਹਰੇਕ ਥਾਂ 'ਤੇ ਨੱਕ ਵਧਾਉਣ ਦੀ ਸੋਚ ਕੇ ਆਉਂਦਾ ਹੁੰਦਾ ਸੰਗ ਸ਼ਰਮ ਹੈ ਨਹੀਂ ਤੈਨੂੰ ਲੈ ਜੇਠੂ ਬਾਈ ਇਹਦੇ 'ਚ ਸੰਗ ਵਾਲੀ ਕੀ ਗੱਲ ਹੈ ਮੈਨੂੰ ਕੁਲਜੀਤ 'ਤੇ ਪਸੰਦ ਹੈ ਕੁਲਜੀਤ ਕੌਰ ਗਿੱਲ ਹੈ ਮੇਰੀ ਭੈਣ ਦਾ ਨਾਂ ਅੱਛਾ ਜੀ ਅੱਜ ਤੱਕ ਜਿੰਨੀਆਂ ਵੀ ਮਿਲੀਆਂ ਨੇ ਨਾ ਕੁਲਜੀਤ ਕੌਰ ਗਿੱਲ ਦੇ ਤਾਂ ਕੋਈ ਪੈਰ ਵਰਗੀ ਵੀ ਹੈ ਨਹੀਂ ਵੇ ਤੂੰ ਮੈਨੂੰ ਕਿਤੇ ਨਜ਼ਰ ਹੀ ਨਾ ਲਾ ਦੀ ਵੇ ਤੇਰਾ ਤਾਂ ਆਵਾ ਹੀ ਉੱਤਿਆ ਪਿਆ ਕੀ ਕਰ ਬੋਲਦਾ ਮੇਰੀ ਜੁਆਕੜੀ ਬਾਰੇ ਤੇਰੇ ਅਰਗੇ ਬਿੱਜੂ ਨਾਲ ਤਾਂ ਮੈਂ ਉਹੀ ਨਾ ਕਰਾਂ ਆਪਦੀ ਕੁੜੀ ਦਾ ਸਾਥ ਸਾਡਾ ਦਾਦਾ ਮਰਿਆ ਇਹਨੂੰ ਆਸ਼ਕੀਆਂ ਸੋਚਦੀਆਂ ਗਰਦਾਰੀ ਮਾਫੀ ਮੰਗ ਸਾਰਿਆਂ ਤੋਂ ਤੇ ਥੜਕੇ ਨੂੰ ਪਿੰਡ ਨੂੰ ਬਗ ਜੀ ਮਾਫੀ ਮੂਫੀ ਰਹਿਣ ਦਿਓ ਹੁਣੇ ਦਬੱਲੋ ਇਹਨੂੰ ਜੱਠੂ ਭਾਈ ਮਾਫੀ ਕਿਹੜੀ ਗੱਲ ਦੀ ਇਹੋ ਜਿਹਾ ਮੈਂ ਕੀ ਕਰਤਾ ਮੈਂ ਕਿਹੜਾ ਕੋਈ ਲੁੱਚੀ ਗੱਲ ਕੀਤੀ ਆ ਉਹ ਚੁੱਪ ਕਰ ਜਾ ਖਸਮਾ ਮੈਂ ਕਰਾਵਾਂ ਚੁੱਪ ਜੀਜੇ ਦੇ ਮੂੰਹ ਨੂੰ ਚੁੱਪਾਂ ਹੱਦ ਹੋ ਗਈ ਤੁਹਾਡੇ ਸਾਰਿਆਂ ਦੀ ਕਿਵੇਂ ਹੱਥ ਧੋ ਕੇ ਮਗਰ ਪਏ ਨੇ ਵਿਚਾਰੇ ਦੇ ਇਹਨੇ ਕਿ ਜਗੋ ਤੇਰਵੀਂ ਕਰਤੀ ਤੂੰ ਚੁੱਪ ਕਰ ਕੁਲਜੀਤੇ ਹੈ ਕੁਲਜੀਤ ਕਾ ਗੈਲ ਮੈਂ ਰੱਖਣਾ ਮਾਰੂ ਇੱਕ ਤੇਰੇ ਮੈਂ ਤੂੰ ਚੁੱਪ ਨਹੀਂ ਕਰਦਾ ਕਿ ਤੁਹਾਨੂੰ ਹੀ ਬੋਲਣਾ ਆਉਂਦਾ ਅਗਲੇ ਨੇ ਕਹਿਤੀ ਜੋ ਦਿਲ ਚਾਹੀ ਮੈਂ ਕਿਹੜਾ ਗਾਹਾਂ ਦੀ ਉਹਨਾਂ ਲਾਵਾਂ ਲੈ ਕੇ ਚੱਲੀ ਹਾਂ ਪੈਰ ਤਾਂ ਪੱਟ ਜੇ ਡੱਕਰੇ ਨਾ ਕਰਤੇ ਤਾਂ ਕਹੀਂ ਅੱਛਾ ਕਾਕਾ ਵਾਲੀ ਬਚਦਾ ਫਿਰ ਤੂੰ ਵੀ ਨਹੀਂ ਹੈਗਾ ਜਿਹੜਾ ਕੁਲਜੀਤ ਕੌਰ ਗਿੱਲ ਨੂੰ ਹੱਥ ਲਾਊਗਾ ਨਾ ਉਹਨੂੰ ਤਾਂ ਮੈਂ ਛਿੱਲ ਕੇ ਧਰ ਦੂੰ ਹੋਏ ਕੁਲਜੀਤ ਵਰਗੀਆਂ ਕੁੜੀਆਂ ਤਾਂ ਹਰ ਘਰ 'ਚ ਹੋਣੀਆਂ ਚਾਹੀਦੀਆਂ ਨੇ ਇਹੋ ਜਿਹੀਆਂ ਕੁੜੀਆਂ ਤਾਂ ਹਨੇਰੇ 'ਚ ਦੀਵੇ ਵਾਂਗੂ ਜਗਦੀਆਂ ਨੇ ਖਰਜਾ ਮੈਂ ਤੇਰੇ ਵੱਡੇ ਸਾਰੇ ਸਾਰੀ ਮਗਰਾ ਹਾਂ ਯਾਰ ਹੁਣ ਤਾਂ ਤੈਨੂੰ ਵੀ ਪਤਾ ਲੱਗ ਗਿਆ ਹੋਣਾ ਬਈ ਇਸ਼ਕ ਦੇ ਗਨਾਹ ਸਾਲੇ ਦੋਵੇਂ ਇੱਕੋ ਜਾਤ ਦੇ ਨੇ ਬੰਦੇ ਨੂੰ ਆਪਦਾ ਜਾਂ ਬਣਾ ਕੇ ਕਿਸੇ ਜੋਗਾ ਨਹੀਂ ਛੱਡਦੇ ਮੈਨੂੰ ਲੱਗਦਾ ਬਾਪੂ ਤੇਰਾ ਸੀਨਾ ਐਤਕੀ ਫੇਰ ਛਲਣੀ ਜਿਹਾ ਹੋ ਗਿਆ ਹੋਣਾ ਮੇਰੇ ਕੀਤੇ ਦਾ ਵੱਡਾ ਹੀ ਸਦਮਾ ਲੱਗਿਆ ਲਾਦਾ ਤੈਨੂੰ ਨਾ ਨਾ ਐਂ ਤਾਂ ਮਰਦਾਂ ਵਾਲਾ ਪੂਰਾ ਕਾਣਾ ਹੈ ਤੇਰੇ 'ਚ ਓਸ਼ਾ ਫਿਰ ਮਿਰਜੇ ਵਾਂਗੂ ਲਿਆਵਾਂ ਕੁਲਜੀਤ ਨੂੰ ਕੱਢ ਕੇ ਬੋਲਾ ਮਿਰਜਾ ਤਾਂ ਵੱਡਦਾ ਸੀ ਅਗਲਿਆਂ ਨੇ ਓਸ਼ਾ ਤਾਗ ਹੁੰਦਾ ਰਜਾਮੰਦੀ ਨਾਲ ਧੱਕੇ ਨਾਲ ਤਾਂ ਕਬਜ਼ੇ ਲੈ ਜਾਂਦੇ ਆ ਸੱਤ ਵਚਨ ਬਾਪੂ ਜੀ ਲੈ ਬਾਈ ਹੁਣ ਮੇਰਾ ਚਿੱਤ ਜਾ ਖੜ ਗਿਆ ਇਹ ਤੂੰ ਛੜਾ ਨਹੀਂ ਮਰਦਾ ਕਰਤਾਰ ਬਣਾਓ ਤੇਰਾ ਸੰਜੋਗ ਕਰਤਾਰ ਕੌਣ ਬਰਾਲਾ ਓਸ਼ਾ ਜੀ ਕੁਆਈ ਦੀਦੀ ਆ ਫੁੱਫੜ ਨਹੀਂ ਦੀਦਾ ਹੁਣ ਤੁਹਾਨੂੰ ਕੀ ਲੈ ਕੇ ਆਏ ਹੋ ਆਪੜਾ ਹੁੰਦਾ ਲੈ ਕੇ ਚੱਲੋ ਸਤਿ ਸ਼੍ਰੀ ਅਕਾਲ ਬਾਪੂ ਬੱਲੇ ਬੱਲੇ ਮੈਨੂੰ ਆ ਗਈ ਤੂੰ ਆਇਆ ਤਾਂ ਮੈਂ ਵੀ ਆ ਕਿਆ ਕਹੀ ਸਤਿ ਸ਼੍ਰੀ ਅਕਾਲ ਤੂੰ ਵੀ ਬੁਲਾ ਲੈ ਸਤਿ ਸ਼੍ਰੀ ਅਕਾਲ ਕੇ ਮੁੱਕੀ ਆ ਤੇਰੇ ਵਾਲੀ ਸਤਿ ਸ਼੍ਰੀ ਅਕਾਲ ਜੀ ਜਾ ਅੱਜ ਕਿਵੇਂ ਆਉਣੇ ਹੋ ਗਏ ਅੱਛਾ ਕਿਵੇਂ ਹੋ ਗਏ ਤਾਂ ਫਿਰ ਮੁੜ ਜਾਂਦੇ ਆ ਬਸ ਕਰੇ ਕੋਲ ਤੁਸੀਂ ਵੀ ਬਾਪੂ ਸਿਰ ਤਾਂ ਪਲੋਸਦੇ ਜਿਉਂਦੇ ਰਿਹਾ ਭੈਣੇ ਵੁੱਢ ਸੁਹਾਗਣ ਹੋਵੇ ਮੈਂ ਤੇਰਾ ਸਿਰ ਤਾਂ ਮੈਂ ਪਲੋਸਣਾ ਇੱਥੋਂ ਵੱਡੀ ਆ ਮੈਂ ਓਸ਼ਾ ਜੀ ਓਏ ਟਾਂਗੇ ਵਾਲੇ ਦਾ ਕਿਰਾਇਆ ਦਵੇਂਗਾ ਕਿ ਨੂੰ ਮੈਂ ਦਵਾਂ ਫੇਰ ਹੁਣ ਓ ਪ੍ਰਾਉਣਾ ਭੜਕਾਉਣਾ ਓ ਜੀਜਾ ਅੱਜ ਫੇਰ ਪੀਣੀ ਪਊ ਸਤਿ ਸ੍ਰੀ ਅਕਾਲ ਖੜੇ ਪੈਰੀ ਹੋਇਆ ਸਾਰਾ ਕੁਝ ਅੱਖੇ ਵੇੜੇ ਆਈ ਜੰਨ ਬਿੰਨੋ ਕੁੜੀ ਦੇ ਕੰਨ ਭਾਈ ਮੇਰੀ ਨਣਦ ਦੇ ਵਿਆਹ ਤੇ ਤੁਸੀਂ ਸਾਰਿਆਂ ਨੇ ਆਉਣਾ ਨਾ ਇਹ ਤੜਕੇ ਨੂੰ ਸਾਡੇ ਨਾਲ ਹੀ ਚੱਲਣਗੇ ਕਿਤੇ ਉਹ ਕਹਦੇ ਨੇ ਸਾਡੀ ਤਾਂ ਤਿਆਰੀ ਹੈ ਨਹੀਂ ਸੀ ਲੈ ਜੀਜਾ ਨਵੇਂ ਲੀੜੇ ਲੁੜੇ ਤਾਂ ਸਵਾ ਲੈਣ ਤੇ ਸਾਨੂੰ ਲੈ ਲੀੜੇ ਬਥੇਰੇ ਨੇ ਅਸੀਂ ਤਾਂ ਸਾਰੇ ਨਾਲ ਹੀ ਚੱਲਾਂਗੇ ਉਹ ਗੱਦਾਰੀ ਤੂੰ ਤਾਂ ਮੇਰੇ ਵਾਲਾ ਕੁੜਤਾ ਚਾਦਰਾ ਪਾ ਲਈ ਜਿਹੜਾ ਪੁਰਾਣ ਸਮੇਂ ਆਇਆ ਸੀ ਵਿਸਾਖੀ ਤੇ ਨਾ ਇਹਨੂੰ ਨਹੀਂ ਲੈ ਕੇ ਆਉਣਾ ਵਿਆਹ ਤੇ ਇਹਨੇ ਥਾਂ ਥਾਂ ਥੂਥੂ ਕਰਾਉਣ ਦਾ ਠੇਕਾ ਲਿਆ ਪਿਆ ਮੈਂ ਆਪਦੀ ਭੈਣ ਦੇ ਵਿਆਹ ਤੇ ਵੀ ਸਿਆਪਾ ਨਹੀਂ ਪਾਉਣਾ ਯਾਰ ਕੋਈ ਉਹ ਚੱਲ ਸਾਊ ਜਿਵੇਂ ਤੂੰ ਕਹੇਗਾ ਉਵੇਂ ਕਰ ਲਾਂਗੇ ਲੈ ਚੱਕ ਜੀਜਾ ਦੁੱਧ ਓ ਤੂੰ ਤਾਂ ਸ਼ਰਾਬ ਜੀ ਉਲਸ ਰਿਹਾ ਓਏ ਤੈਨੂੰ ਬੋਲਣ ਦੀ ਅਕਲ ਨਹੀਂ ਚਲੋ ਸੁਣਾ ਕੀ ਹੁੰਦਾ ਲੈ ਜੱਠੂ ਬਾਈ ਤੂੰ ਆਪ ਹੀ ਤਾਂ ਕਹਿਣਾ ਹੁੰਦਾ ਵੀ ਦੁੱਧ ਛਕੀਦਾ ਹੁੰਦਾ ਤੇ ਸ਼ਰਾਬ ਝੁਲਸੀ ਦੀ ਹੁੰਦੀ ਆ
ਮੇਰੀ ਦਾਰੂ ਪਰਖਦੇ ਹੋ ਯਾਰ ਤੁਸੀਂ ਤੁਸੀਂ ਬੜੀ ਗਾਹ ਮੈਨੂੰ ਬੱਕਰੇ ਨਾਲ ਪਿਆਤੀ ਯਾਰ ਮੇਲੋ ਉੱਠੋ ਕਬੂਤਰਾਂ ਨੂੰ ਦਾਣਾ ਪਾਉਣਾ ਵਾ ਆਇਆ ਸਰਦਾਰੋ ਲੈ ਭਰੋਈਏ ਨੂੰ ਕਦੇ ਝੋਲਸਲਾ ਦੱਸਦਾ ਕਦੇ ਚੂੰਡੀਆਂ ਵੱਢਦਾ ਕਹਿੰਦਾ ਕਬੂਤਰਾਂ ਨੂੰ ਸਰਦਾਰੋ ਹੁਣ ਤਾਂ ਇਹਨੂੰ ਜਮੀ ਨੀ ਲੈ ਕੇ ਆਉਣਾ ਯਾਰ ਉਹ ਮੈਂ ਤਾਂ ਉਈ ਨੀ ਆਉਣਾ ਹੈਗਾ ਮੈਂ ਤੇ ਬਾਪੂ ਘਰ ਦਾ ਖਿਆਲ ਰੱਖਾਂਗੇ ਕਿਉਂ ਬਾਪੂ ਸਿੰਘ ਜੀ ਨਾ ਬਾਪੂ ਨੂੰ ਤਾਂ ਅਸੀਂ ਨਾਲ ਹੀ ਲੈ ਕੇ ਜਾਣਾ ਅੱਛਾ ਪਰ ਮੈਨੂੰ ਤਾਂ ਕੱਲੇ ਨੂੰ ਘਰੇ ਡਰ ਲੱਗੂਗਾ ਲੈ ਤੂੰ ਬੀਬੀ ਨੂੰ ਬੁਲਾ ਲਈ ਦੋਏ ਮਾਂ ਪੁੱਤ ਬੈਠ ਕੇ ਗੱਲਾਂ ਕਰਿਓ ਰੱਜ ਕੇ ਅੱਛਾ ਜੀ ਕਿਉਂ ਬੀਬੀ ਇਹ ਗੱਲ ਵੀ ਠੀਕ ਆ ਉਹ ਗੁਰਦਾਰੀ ਹਾਂ ਬਾਪੂ ਇੱਥੇ ਕੀ ਕਰੀ ਜਾਂਦਾ ਉਹ ਆ ਜੀਜੇ ਦਾ ਬਿਸਤਰਾ ਲਾਉਣਾ ਕਹਿੰਦਾ ਮੈਂ ਕੋਠੇ ਤੇ ਪੈਣਾ ਨੀ ਗੱਲ ਸੁਣ ਤੂੰ ਕਿਤੇ ਉਹਦੇ ਜੀਜੇ ਦੀ ਗੱਲ ਦਾ ਗੁੱਸਾ ਤਾਂ ਨੀ ਕਰ ਗਿਆ ਕਿਹੜੀ ਗੱਲ ਦਾ ਓਏ ਉਹੀ ਵੀ ਉਹ ਤੈਨੂੰ ਵਿਆਹ ਤੇ ਜਾਣ ਤੋਂ ਮਨਾ ਕਰ ਗਿਆ ਓਲਾ ਓਏ ਉਹਦੇ 'ਚ ਕੀ ਗੱਲ ਤਾਂ ਬਾਪੂ ਉਹ ਮੇਰੇ ਕੰਮ ਹੀ ਗਲੋਟਿਆ ਜਿੱਥੇ ਜਾਣਾ ਉੱਥੇ ਤਾਂ ਪੰਗਾ ਖੜਾ ਕਰ ਦੇਣਾ ਨਾ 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 ਲੈ ਮੇਰਾ ਪੁੱਤ ਤਾਂ ਜਿਹੜੀ ਗੱਲ ਕਰਦਾ ਜਮਾਂ ਸਹੀ ਕਰਦਾ ਉਹ ਵੱਡੇ ਦਿਮਾਗ ਵਾਲਿਆਂ ਦੇ ਤੇਰੀ ਗੱਲ ਪੱਲੇ ਨੀ ਪੈਂਦੀ ਲੈ ਬਾਪੂ ਉਹ ਤੂੰ ਵੀ ਬੀਬੀ ਵਾਂਗੂ ਬੜੀਆਂ ਬੜੀਆਂ ਛੱਡਣ ਲੱਗ ਗਿਆ ਜਾ ਕੇ ਪੈ ਜਾ ਮੇਰੇ ਦਿਮਾਗ 'ਚ ਕੁਛ ਨੀ ਹੈਗਾ ਗੁੱਸਾ ਕਰ ਗਿਆ ਨਾਲੇ ਕੁਛ ਹੋਰ ਜਦੋਂ ਮੇਰਾ ਵਿਆਹ ਹੋਇਆ ਨਾ ਮੈਂ ਤਾਂ ਦੂਰ ਨੇੜੇ ਦੇ ਸਾਰੇ ਰਿਸ਼ਤੇਦਾਰ ਸੱਦੂ ਜਿਹੜੇ ਸਾਲੇ ਨਹੀਂ ਬੋਲਦੇ ਨਾ ਮੇਰੇ ਨਾਲ ਉਹ ਵੀ ਸੱਦੂ ਵੀ ਆ ਜਾਓ ਗਿਰਦਾਰੀ ਦਾ ਵਿਆਹ ਹੈ ਹੋ ਹੀ ਜਾਊਗਾ ਇੱਕ ਦਿਨ ਜੀਜਾ ਆ ਜਾ ਜੇ ਮਾੜੀਆਂ ਕਰਤੂਤਾਂ ਨਾ ਕਰਦਾ ਹੁੰਦਾ ਤਾਂ ਅੱਜ ਗੱਡੇ 'ਚ ਨਾਲ ਬੈਠਾ ਹੁੰਦਾ ਘਰ ਦੀ ਨਿਗਰਾਨੀ ਲਈ ਘਰੇ ਕੋਈ ਸਿਆਣਾ ਬੰਦਾ ਵੀ ਚਾਹੀਦਾ ਪਸ਼ੂਆਂ ਨੂੰ ਕੱਖ ਕੰਡਾ ਕੌਣ ਪਊ ਚੱਲ ਚੱਲ ਵਗ ਜਾ ਉਹ ਜਾ ਤੂੰ ਮੈਨੂੰ ਸਭ ਪਤਾ ਤੂੰ ਬੰਦੇ ਅੰਦਰ ਲਿਜਾ ਕੇ ਉਹਨਾਂ ਨਾਲ ਗੰਦੀਆਂ ਗੱਲਾਂ ਕਰਦੀਆਂ ਹਾਂ ਮੈਂ ਕੰਨ ਤੇ ਮਾਰਨੀ ਤੇਰੇ ਮਾਰ ਜਿੱਥੇ ਮਰਜੀ ਲੈ ਬਾਰਾਂ ਬੁਰਾਂ ਡੀਡੀ ਨੀ ਖੇਡਣੀ ਮੈਂ ਹਾਂ ਆਪਾਂ ਖੇਡੀ ਤਾਂ ਨਾ ਦਿਓਰ ਭਾਬੀ ਖੇਡਾਂਗੇ ਠੀਕ ਹੈ ਭਰਜਾਈ ਜਿਵੇਂ ਤੂੰ ਕਹੇ ਮੈਨੂੰ ਕਹਿੰਦੀ ਸੀ ਆ ਜਾ ਬਾਰਾਂ ਡੀਟੀ ਖੇਡੀਏ ਮੈਂ ਤੈਨੂੰ ਮਾਰ ਦੂ ਗਰਦਾਰੀ ਮੈਂ ਕਿਹੜਾ ਖੇਡਣ ਲੱਗ ਗਿਆ ਮਾਰ ਤਾਂ ਉਹਨੂੰ ਜਿਹੜਾ ਘਰੇ ਬਾਜੀ ਲਾਈ ਜਾਂਦਾ ਲਾਡਲੀ ਕੱਢੀ ਦੀ ਹੈਗੀ ਪਿੰਡ ਦੀ ਧੀ ਭੈਣ ਸਭ ਦੀ ਸਾਂਝੀ ਹੁੰਦੀ ਆ ਘਰ ਵਾਲੀ ਹੁੰਦੀ ਆ ਇਕੱਲੇ ਦੀ ਜਾ ਕੇ ਉਹਨੂੰ ਸਾਂਭ ਨਾਲੇ ਜੇ ਬਾਰਾਂ ਡੀਟੀ ਨੀ ਖੇਡਣੀ ਆਉਂਦੀ ਅੱਡਾ ਖੱਡਾ ਖੇਡ ਲਿਆ ਕਰ ਉਹ ਹੁਣ ਕੀ ਬਣੂ ਜੀਤਿਆ ਬਣਨਾ ਕੀ ਹੈ ਤਾਇਆ ਹੁਣ ਤੋਂ ਉਹਦੀ ਨੇ ਘਰ ਦੜੀ ਜਾਣਾ ਸਿੱਧਾ ਖੇਤ ਜਾਊ ਨਾਲੇ ਜਿਹੜੇ ਉਸਤਾਦ ਨੂੰ ਪੜਾਉਣਾ ਨੀ ਨਾ ਆਉਂਦਾ ਉਹ ਜਵਾਕਾਂ ਨੂੰ ਕੁੱਟਦਾ ਨੀ ਹੁੰਦਾ ਉਹ ਚੁੱਲ੍ਹੇ ਅੱਗ ਨਾ ਕੜੇ ਦੇ ਵਿੱਚ ਪਾਣੀ ਉਹ ਛੜਿਆਂ ਦੀ ਜੂਨ ਬੁਰੀ ਉਹ ਛੜਿਆਂ ਦੀ ਜੂਨ ਬੁਰੀ ਹਾਏ ਓਏ ਹੋਏ ਮਚਤਾ ਬਈ ਅੱਗ ਮਚਾਉਣੀ ਵੀ ਰੱਬ ਨੂੰ ਪ੍ਰਗਟ ਕਰਨ ਵਾਲੀ ਉਹ ਗੱਲ ਆ ਹਲੇ ਰੋਟੀ ਲਾਉਣ ਵੇਲੇ ਪਤਾ ਨੀ ਕੀ ਹੋਊ ਗਿਰਧਾਰੀ ਰੋਟੀ ਲੈ ਕੇ ਆਈ ਆ ਤੇਰੇ ਲਈ ਮੈਨੂੰ ਪਤਾ ਸੀ ਤੇਥੋਂ ਲਾਣੀ ਹੋਣੀ ਐਸੇ ਨਾ ਕਹਿ ਧਰਮ ਨਾਲ ਮੇਰਾ ਤਾਂ ਕਾਲਜ ਜਿਹਾ ਥੱਲੇ ਨੂੰ ਜਾਈ ਜਾਂਦਾ ਦਾਲ ਤੇ ਭੁੰਨੇ ਹੋਏ ਆਲੂ ਲੈ ਕੇ ਆਈ ਆ ਲਿਆ ਫਿਰ ਫੜਾ ਬੈਠ ਛੇਤੀ ਬੈਠ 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 ਦੇਖੀ ਕਿਤੇ ਮੈਨੂੰ ਨਾ ਖਾ ਜੀ ਲੈ ਭੁੱਖਾ ਵਾ ਹਲਕਿਆ ਥੋੜੀ ਆ ਤੂੰ ਵੀ ਖਾ ਨਹੀਂ ਨਹੀਂ ਤੂੰ ਖਾ ਮੈਂ ਤਾਂ ਤੈਨੂੰ ਖਾਂਦੇ ਨੂੰ ਦੇਖ ਕੇ ਰੱਜੂ ਓਏ ਐ ਥੋੜੀ ਭੁੱਖ ਮਿਟਦੀ ਆ ਕਮਲੀਏ ਹੋਰ ਕਿਵੇਂ ਭੁੱਖ ਮਿਟਦੀ ਹੈ ਐ ਪਿਆਰ ਨਾਲ
ਰੱਬ ਤਾਂ ਨਾਲ ਦੀ ਬੀਚ ਹੀ ਵਸਦਾ ਸੀ, ਮੈਂ ਉਹ ਯਾਦ ਤਾਂ ਲੱਭੀ ਗਿਆ। ਬੜਾ ਹੀ ਭਲਾ ਮਾਨਸ ਹੈ ਤੂੰ, ਵੀ ਤੈਨੂੰ ਤੇ ਪਤਾ ਹੀ ਨਹੀਂ ਜਦ ਤੂੰ ਮੇਰੀ ਲਵੇਂ ਦੀ ਲੰਘਦਾ ਮੈਂ ਦੀਵੇ ਵਾਂਗੂ ਜਗਣ ਲੱਗ ਜਾਂਦੀ ਹਾਂ। ਹਾਏ, ਪਹਿਲਾਂ ਕਦੇ ਦੱਸਿਆ ਹੀ ਨਹੀਂ, ਇਹੋ ਜਿਹੀਆਂ ਗੱਲਾਂ ਲੁਕੋ ਕੇ ਨਹੀਂ ਰੱਖੀ ਦੀਆਂ। ਜਿੰਨਾ ਅੱਜ ਇਸ ਬੁਰਕੀ ਨਾਲ ਰੱਜ ਆਇਆ ਅੱਜ ਤੱਕ ਕਦੇ ਨਹੀਂ ਆਇਆ। ਹਾਏ ਹਾਏ, ਅੱਛਾ ਲੈ ਇੱਕ ਹੋਰ ਖਾ। ਓ ਤੇਰਾ ਭਾਈਆ ਬੇੜਾ ਤੇਰਾ, ਹਾਏ ਨਹੀਂ ਮੈਂ ਬੁਰਕਾ ਤੇ ਮੈਂ ਕੁੜੀ ਨੂੰ ਬੁਰਕੀਆਂ ਖਵਾ ਖਵਾ ਕੇ ਭਰਮਾ ਰਿਹਾ। ਭੂਆ ਹਾਏ ਛੋੜਦਾ ਤੂੰ ਮੈਨੂੰ, ਛੋੜ ਜੁੱਤੇ ਖਾਗਾ ਤੂੰ ਮੈਨੂੰ। ਕੀ ਪਾੜਦੀਆਂ ਸਿਰ ਨਾਲ ਕੋ ਸੌਰ ਬੁਰਕੀ ਖਵਾਈ ਆ ਕੁੜੀ ਨੂੰ। ਭੂਆ ਤੁਸੀਂ ਮੇਰੀ ਗੱਲ ਸੁਣੋ, ਮੈਂ ਆਪਣੀ ਮਰਜ਼ੀ ਨਾਲ ਆਈ ਆ ਤੇ ਆਪਣੀ ਮਰਜ਼ੀ ਨਾਲ ਬੁਰਕੀ ਖਾਤੀ ਹੈ। ਨੀ ਤੈਨੂੰ ਨਹੀਂ ਪਤਾ ਅਹੇ ਜੇ ਬੰਦੇ ਬੜੇ ਚਾਲੂ ਹੁੰਦੇ ਆ। ਸਭ ਪਤਾ ਸੰਧੂ ਸਾਹਿਬ, ਤੁਸੀਂ ਰੋਟੀ ਖਾਓ, ਤੁਸੀਂ ਚਲੋ, ਸੰਧੂ ਸਾਹਿਬ ਤੁਸੀਂ ਚਲੋ ਮੇਰੇ ਨਾਲ। ਸੰਧੂ ਸਾਹਿਬ ਤੁਸੀਂ ਹੈਲੋ। ਹਾਂ ਬਾਪੂ। ਪੁੱਤ ਆ ਕੁੜੀ ਕੌਣ ਹੈ? ਇਹ ਗਵਾਂਢੀਆਂ ਦੀ ਸ਼ਾਮੋ ਆ। ਸਾਹੂ ਹੈ ਘਰ ਦਾ ਕੰਮ ਕਾਰ ਕਰਨ ਵਾਲੀ, ਪਰ ਭਾ ਖੋਟੇ ਆ। ਵਿਚਾਰੀ ਦਾ ਰਿਸ਼ਤਾ ਹੋਇਆ ਸੀ ਕੁਝ ਸਾਲ ਪਹਿਲਾਂ ਫੌਜੀ ਨਾਲ, ਤੇ ਉਹ ਜਰਮਨ ਦੀ ਲੜਾਈ 'ਚ ਸ਼ਹੀਦ ਹੋ ਗਿਆ। ਮੁੜ ਕੇ ਕਿਸੇ ਨੇ ਸਾਕ ਨਹੀਂ ਲਿਆ, ਤੇ ਜੇ ਹੁਣ ਕੋਈ ਰਿਸ਼ਤਾ ਆਉਂਦਾ ਤਾਂ ਲੋਕ ਭਾਨੀ ਮਾਰ ਦਿੰਦੇ ਆ। ਆਪਣੇ ਮਗਰ ਨੂੰ ਕਰਾ ਰਿਸ਼ਤਾ? ਆ ਤਾਂ ਮੈਂ ਸੋਚਿਆ ਹੀ ਨਹੀਂ, ਮੈਂ ਕਰਦੀ ਸ਼ਾਮੋ ਦੇ ਬਾਪੂ ਨਾਲ ਗੱਲ। ਮੇਰੀ ਭੈਣ ਦੇ ਕਾਜ ਰਚਾਉਣ ਆਏ ਹੋ ਕੋਈ ਗਰਮ ਤਵੇ ਤੇ ਆਪਦੇ ਫੁਲਕੇ ਲਾਉਣ, ਸੰਗ ਮੰਨੀ ਦੀ ਹੁੰਦੀ ਆ ਕੁਛ? ਇਹ ਤਾਂ ਐਵੇਂ ਬੋਲੀ ਜਾਂਦੇ, ਮੈਂ ਕਰਦੀ ਹਾਂ ਸ਼ਾਮੋ ਦੇ ਬਾਪੂ ਨਾਲ ਗੱਲ। ਰੂੜਿਆ ਤੜਕੀ ਭੰਗ ਪੀ ਕੇ ਲਲਕਾਰੇ ਮਾਰੀ ਜਾਣਾ, ਭੈਣ ਦੇ ਸਹੁਰੇ ਆਏ ਹੋਏ ਆਪਾਂ। ਉਹ ਮੁੰਡਾ ਹੋਇਆ ਜੱਟ ਦੇ, ਮੈਂ ਤਾਂ ਚੱਕ ਤੋਂ ਬਾਹਰ ਤੇ ਰੂੜੀ ਭਾਈ। ਗੱਲ ਸੁਣ ਲਓ, ਸਾਡੇ ਪਿੰਡ ਆਇਓ, ਮੁੰਡੇ ਨੂੰ ਜੰਮਣ ਦੀ ਖੁਸ਼ੀ ਮਨਾਵਾਂਗੇ। ਵਧਾਈਆਂ ਵੀਰੇ, ਵਧਾਈਆਂ। ਓਏ ਅੱਜ ਤਾਂ ਪੇਕ ਲਾਵਾਂਗੇ। ਉਹ ਜਗਰਾ ਪਹਿਲਾਂ ਝੁੱਸੀ ਦਾ ਜਾਣਾ ਤੂੰ? ਉਹ ਪੇਕ ਹੈ ਬਾਈ, ਹਾੜਾ ਨੀ ਗਰੇਜਾ ਬਗੂ ਗਲਾਸ ਭਰਿਆ ਭਰਿਆ ਕੇ ਉਹ ਬੜੀ ਬਜ਼ੁਰਗ। ਸ਼ੁਕਰ ਹੈ ਬੰਦੂ ਖੜੀ ਦੇ। ਨਿਸ਼ਾਮੋ ਮੇਰੀ ਭਾਬੀ ਬਣੇਗੀ? ਕੋਈ ਨਾ, ਮੈਂ ਕਰਦੀ ਤੇਰੇ ਬਾਪੂ ਨਾਲ ਗੱਲ। ਉਹ ਤੂੰ ਕਿੱਧਰ ਕੋਲੇ ਕੱਸਦਾ ਫਿਰਦਾ, ਮੈਂ ਤੈਨੂੰ ਕਦੋਂ ਦਾ ਭਾਲਦਾ ਫਿਰਦਾ? ਉਹ ਜੱਗਰ ਬਾਈ, ਤੂੰ ਕੋਈ ਚੰਦ ਤਾਂ ਨਹੀਂ ਚੜਾਦਾ? ਮੁੱਲਾ ਦਾ ਜੀਜੇ ਨੇ ਤੈਨੂੰ ਹੀ ਮੋੜਤਾ ਘਰ ਨੂੰ। ਉਹ ਮੈਂ ਚੰਦ ਨਹੀਂ ਚਾੜਿਆ ਪਤੰਦਰਾ, ਤੂੰ ਸੂਰਜ ਥੱਲੇ ਲਾ ਲਿਆ, ਤੇਰਾ ਸਾਗ ਪੱਕਾ ਕਰਤਾ। ਉਹ ਕਿਉਂ ਜੱਗਰ ਬਾਈ, ਤੜਕੇ ਤੜਕੇ ਦਾਰੂ ਪੀ ਕੇ ਮੇਰੇ ਤੇ ਖੜਾਉਣ ਲੱਗਿਆ ਤੂੰ? ਓਏ ਹਲੇ ਤਾਂ ਮੈਂ ਪੀਤੀ ਨਹੀਂ, ਅੱਜ ਤਾਂ ਦੁਪਹਿਰ ਤੱਕ ਹੀ ਮੱਟ ਖਾਲੀ ਕਰ ਦੂੰ। ਤੂੰ ਜਾ ਆਪਣਾ ਕੁੜਤਾ ਚਾਦਰਾ ਕੱਢ, ਅੱਜ ਤੈਨੂੰ ਸ਼ਗਨ ਪੈਣਾ ਹੈ। ਸੱਚੀ? ਹੋਏ ਰੱਬਾ, ਸੱਚੀ ਬਣਾ ਦੀ ਇਹਦਾ ਕੰਮ, ਹੁਣ ਤਾਂ ਮੇਰੀਆਂ ਬੁੱਗੀਆਂ ਲੈਣ ਲੱਗ ਗਿਆ। ਬੰਨ ਕੇ ਰੱਖਣਾ ਪੈਂਦਾ ਹੁੰਦਾ ਹੈ। ਭੈਣੀ ਇੱਥੇ ਆ ਕੇ ਬੈਠੂਗੀ? ਹਾਂ, ਨਾ ਕੀ ਉਹਦਾ? ਸ਼ਾਮੋ। ਸ਼ਾਮੋ ਲੈ ਆ ਗਈ। ਵਾਲਾ ਮੂੰਹ ਨਹੀਂ ਖੋਲੀਦਾ ਹੁੰਦਾ, ਮੱਖੀ ਪੈਂਦੀ ਹੁੰਦੀ ਆ ਮੂੰਹ ਦੇ ਵਿੱਚ। ਆ ਰਿਸ਼ਤਾ ਜਿਹੜਾ ਹੋਣ ਲੱਗਿਆ ਨਾ, ਹੁਣ ਤੋਂ ਪਹਿਲਾਂ ਨਾ ਤੜਾ ਕੇ ਬਹਿ ਜਾਈ ਕਿਤੇ। ਨਹੀਂ ਨਹੀਂ, ਕਰ ਲਓ ਜਿਹੜੇ ਸਗਨ ਸੁਗਨ ਕਰਨੇ ਆ, ਫਿਰ ਹੋਰ ਕੰਮ ਧੰਦੇ ਵੀ ਲੱਗੀਏ, ਸਵੇਰ ਨੂੰ ਬਰਾਤ ਵੀ ਆਉਣੀ ਹੈ। ਆਓ ਚਾਚਾ ਜੀ, ਕਰੋ ਧੀ ਦੇ ਸ਼ਗਨ, ਬਣਾਓ ਸਾਡੇ ਮੁੰਡੇ ਨੂੰ ਆਪਣਾ ਮੁੰਡਾ। ਉਹ ਇਹਦੇ ਨਾਲ ਦੇ ਤਾਂ ਨੌਹ ਲਿਆਉਣ ਵਾਲੇ ਹੋਏ ਪਏ ਆ, ਮੁੰਡਾ ਦੱਸ ਦਈਏ ਉਹਨੂੰ। ਜੀ ਬਸ ਕਰੋ, ਹੁਣ ਬਹੁਤ ਹੋ ਗਿਆ। ਤੂੰ ਕਿਉਂ ਵਿੱਚ ਬੋਲਣ ਲੱਗੀ ਆ? ਵੱਡੀ ਵਿਚੋਲਣ, ਮੈਂ ਕਿਹੜਾ ਸਿਧਰੇ ਦਾ ਪੈਰ ਮਿੱਧਤਾ? ਸਿਧਰਾ ਨੀਗਾ ਜੀ ਜੇ ਮੈਂ? ਨਾ ਨਾ, ਤੂੰ ਕਾਹਨੂੰ ਸਿਧਰਾ, ਤੂੰ ਤਾਂ ਲਾਟ ਸਾਹਿਬ ਲੱਗਿਆ ਹੋਇਆ।
ਚਲੋ ਖਵਾ ਲਓ ਲੱਡੂ ਜਿਹੜਾ ਖਵਾਉਣਾ ਜੀ ਧਿਆਨ ਨਾਲ ਖਵਾਇਓ ਲੱਡੂ ਖਵਾਉਂਦਿਆਂ ਦੇ ਦੰਦੀ ਵੀ ਮਾਰਦਾ ਹੁੰਦਾ ਇਹ ਪਿਛਲਾ ਰਿਸ਼ਤਾ ਵੀ ਇਸੇ ਕਰਕੇ ਟੁੱਟਿਆ ਸਾਹਿਬ ਹੱਥ ਹੋ ਗਈ ਤੁਹਾਡੇ ਵਾਲੀ ਜੋ ਮੂੰਹ ਚੋਂ ਦੋਹੀ ਬੋਲੀ ਜਾਂਦੇ ਹੋ ਮੈਂ ਉੱਠ ਕੇ ਦੇਵਾਂ ਤੈਨੂੰ ਤਣੇ ਸਰੀ ਹੈਂ ਬਕਵਾਸ ਕਿਵੇਂ ਕਰਨ ਲੱਗੀ ਹੈ ਬਕਵਾਸ ਤਾਂ ਤੂੰ ਮਾਰੀ ਜਾਣਾ ਜੀ ਜੇ ਭੈਣ ਨੇ ਤਾਂ ਕੁਛ ਕਿਹਾ ਵੀ ਹੈ ਨੀਗਾ ਤੇਰੀ ਪੁੱਠੀ ਬੁਰਕੀ ਪਈ ਲੱਗਦੀ ਆ ਮੈਨੂੰ ਬਕਵਾਸ ਦੱਸਦਾ ਉਹ ਸਾਲਾ ਹੋ ਕੇ ਆਕੜ ਕਰਦਾ ਮੇਰੇ ਨਾਲ ਸਾਲਾ ਮਾਂ ਗੁਲਾਮ ਥੋੜੀ ਆ ਨਾਲੇ ਮੈਨੂੰ ਜੋ ਮਰਜ਼ੀ ਕਹਿ ਲਾ ਭੈਣ ਨੂੰ ਕਦੇ ਕਹਿ ਰਹਾ ਮਾਂ ਮੇਰੀ ਤੀਵੀਂ ਆ ਮੈਂ ਤਾਂ ਸੱਤ 'ਚ ਖੜ ਕੇ ਵੀ ਕੁੱਟੂ ਕਿਆ ਕਰ ਲੇਗਾ ਉਹ ਕਿਆ ਨਹੀਂ ਖੜ ਜਾ ਯਾਰ ਤੂੰ ਵਿੱਚੋਂ ਭੈਣ ਆ ਪਹਿਲਾਂ ਮੇਰੀ ਫਿਰ ਨਾਲ ਹੀ ਲੈ ਜੀ ਭੈਣ ਨੂੰ ਇੱਥੇ ਨਾ ਛੱਡ ਕੇ ਜਾਈ ਹੁਣ ਓਏ ਹੁਣ ਤੂੰ ਤਾਂ ਚੁੱਪ ਕਰ ਜਾ ਕਰੋ ਸ਼ਗਨ ਕਰੋ ਹਾਂ ਹਾਂ ਸ਼ਗਨ ਕਰੋ ਕਾਰ ਵਿਹਾਰ ਕਰੋ ਸਾਰੇ ਮੈਂ ਢੋਲ ਵਾਲਾ ਵੀ ਬੁਲਾਉਣਾ ਢੋਲ ਵਜਾਓ ਜਵਾਈ ਦੀ ਬੇਇੱਜ਼ਤੀ ਹੋਈ ਹੈ ਜਵਾਈ ਦਾ ਕਿਆ ਹੁੰਦਾ ਉਹ ਸਾਊ ਦੇਖ ਇਹਦੇ ਕਨੀਓ ਮੈਂ ਮਾਫੀ ਮੰਗਦਾ ਮਾਫੀ ਕਾਦੀ ਬਾਪੂ ਮੈਂ ਕਿਹੜਾ ਡਾਂਗ ਮਾਰਤੀ ਉਹ ਸਾਲਿਆ ਤੂੰ ਮਾਰੇਗਾ ਡਾਂਗ ਮੇਰੇ ਮੈਂ ਮੁੱਕਾ ਮਾਰੂਗਾ ਤੇਰਾ ਸਾਲਾ ਉੱਥੇ ਨਾ ਬਣਾ ਲਈ ਮੈਥੋਂ ਮੈਨੂੰ ਤਾਂ ਚਾਚਾ ਤੇਰੀ ਸਮਝ ਨਹੀਂ ਆਉਂਦੀ ਕਿਹੋ ਜਿਹੇ ਮੂੰਹ ਨੂੰ ਲੱਡੂ ਲਾਉਣ ਲੱਗਿਆ ਤੂੰ ਉਹ ਜਿਹੜਾ ਜੀਜੇ ਦੀ ਇੱਜ਼ਤ ਨਹੀਂ ਕਰਦਾ ਤੇਰੀ ਕੁੜੀ ਦੀ ਇੱਜ਼ਤ ਕਿਆ ਕਰੂ ਕੈਰਤੀ ਮਰ ਗਈ ਯਾਰ ਤੇਰੀ ਤੇਰੀ ਥਾਂ ਤੇ ਮੈਂ ਹੁੰਦਾ ਕੁੜੀ ਠਾ ਕੇ ਲੈ ਜਾਂਦਾ ਯਾਰ ਹੁਣ ਨੂੰ ਸ਼ਮੋ ਚਲਤੀ ਏ ਘਰੇ ਉਹਨੂੰ ਜੀਜੇ ਨਾਲ ਗੱਲ ਕਰਨ ਦੀ ਦਾਖਲ ਨਹੀਂ ਹੈ ਤੇਰੀ ਕੁੜੀ ਨੂੰ ਕਿਆ ਰੱਖੂਗਾ ਯਾਰ ਇੱਜ਼ਤ ਨਾਲ ਸ਼ਮਾਲ ਹੀ ਕਰੀ ਜਾਂਦੇ ਯਾਰ ਹੋ ਜਾ ਹੁਣ ਮਗਰ ਅਗਰਾ ਤੇਰਾ ਤਖਤ ਟੁੱਟ ਗਿਆ ਕਿਤੇ ਤੇਰੀ ਭੈਣ ਦਾ ਨਾ ਟੁੱਟ ਜਾਏ ਰੋਣੇ ਤੋਂ ਮਾਫੀ ਮੰਗ ਮੰਗ ਲੈ ਸੁਣਿਆ ਨੀ ਤੇਰੇ ਪਾਪੂ ਨੇ ਕੀ ਕਿਹਾ ਮੂਰਖ ਸਾਗ ਤੋੜਦੇ ਹੁੰਦੇ ਨੇ ਸਿਆਣੇ ਰਿਸ਼ਤੇ ਜੋੜਦੇ ਹੁੰਦੇ ਨੇ ਤੂੰ ਕੁਛ ਵੀ ਮਾੜਾ ਨਹੀਂ ਕੀਤਾ ਪੁੱਤ ਪਰ ਆਪਣੀ ਭੈਣ ਦਾ ਸੋਚ ਉਹਨੇ ਤਾਂ ਤੇਰੇ ਲਈ ਚੰਗਾ ਹੀ ਸੋਚਿਆ ਸੀ ਨਾ ਮਾਫੀ ਮੰਗਣ ਨਾਲ ਕਦੀ ਕੋਈ ਛੋਟਾ ਨਹੀਂ ਹੁੰਦਾ ਦੁਨੀਆਂ ਜਾਣਦੀ ਹੈ ਕਿ ਕੌਣ ਗਲਤ ਹੈ ਤੇ ਕੌਣ ਸਹੀ ਸਿਆਣਾ ਬਣ ਮੇਰਾ ਪੁੱਤ ਮੈਂ ਆਪਣੀ ਭੈਣ ਲਈ ਤਾਂ ਤਰ ਤਰ ਦੀ ਭੀਖ ਵੀ ਮੰਗ ਸਕਦਾ ਬੇਬੇ ਤੂੰ ਤਾਂ ਉਹੀ ਰਗੜਿਆ ਗਿਆ ਸਿਧਰਿਆ ਰੌਲਾ ਦਾ ਚਾਚੇ ਨਾਲ ਹੈ ਸਾਡਾ ਪੱਟ ਦਾ ਨਾਲ ਲੱਗਦੀ ਜ਼ਮੀਨ ਨਹੀਂ ਸੀ ਵੇਚੀ ਉਹਨੇ ਸਾਨੂੰ ਹੁਣ ਸਾਡੇ ਇੱਥੇ ਬੈਠੇ ਚਾਚੇ ਦੀ ਕੁੜੀ ਦਾ ਸਾਕ ਹੋ ਜੇ ਜੱਟ ਦਾ ਤਾਂ ਮਰਨ ਹੋ ਗਿਆ ਕਿ ਨਹੀਂ ਚਲੋ ਜੀ ਕਰਤਾ ਜੀ ਜਵਾਕ ਨੂੰ ਮਾਫ ਫਿਰ ਵੀ ਛੋਟਾ ਸਾਡੇ ਤੋਂ ਉਹ ਅਸਲਮ ਲਿਆ ਵੀ ਗਰਮ ਗਰਮ ਜਲੇਬ ਖਵਾ ਵੀ ਪ੍ਰਾਹੁਣਿਆਂ ਨੂੰ ਕਰਾ ਵੀ ਇਹਨਾਂ ਦਾ ਮੂੰਹ ਮਿੱਠਾ ਚਾਚੇ
दिल टुट गया तेरा? दिल च तां तू बढ़ गई, तेनू सांभ के रखने लई इहनू तां साबता रखना ही पऊगा। किन्ना खरा बंदा है तू, तू भी तां सुल्फे दी लाट अरगी है। आई नहीं कहंदे हुंदे जे कुड़ी दी सिफत करनी आ तां कहंदे हुंदे आ तू बाली सोहणी आ। मैं तां जिवें उड़दी आ उवें सट देना, पर तू हैगी ओ बाली बंब है। ये बंबा बरूदा ने तो मेरी किस्मत रोल दी। सारे मैनू कहंदे मैं माड़ी किस्मत वाली हाँ, ना पागल जिहड़ी अपने होने वाले घर वाले नू खा गई। ले तेरा घर वाला तो जंग च शहीद होया, लोग तो एवें बोली जाते ने। जदों मैं तेनू चाक के मोटिया तो दिता ना पिंड का गेड़ा, लोगों ने कहना कुड़ी किन्ने भाग वाली है, धरती ते पैर नहीं लाउंदी। चंगा तो तू बाला है पर करदिया ने तोरना नहीं तेरे नाल, ते भी नहीं कह सकती कि कट के लै जा। ना ना कटन कढ़ाउण वाला काम नहीं करना, पहला फसा देना ही मैनू कमों ने। ब्याह करा ला जे कराउणा। ब्याह वाला तो रौला पै गया अपना, मूँह आउंदा मेरा। तेनू आउंदा? हाँ हाँ, बेबे देखदी है तेनू। जदों तू घस के वह बेबे अर्की होगी ना, मैं तेनू उदो भी इन्ना ही मूँह करया करूँगा। तेन कले नू छड़ के कदे नहीं जांदा, तेरे नाल बैठ के सेवियां वटिया करूँ। ते मैं कहूँगी शर्म कर बुढ़िया, हुण आपां बुढ़े हो गए। तकड़ी होके कहना अपने बापू नू मैं विआह करवाउणा मगर सिंह संधू नाल, मैं मरदा मर जूँ पर बचना तो नहीं मुकरदा। बापू ने मनना नहीं, वो कहिंदे मुंडा नहीं ठीक, बहुत पैड़ा बोलता सी तेरे बारे। बोली जावे, मेरे बारे तो सारी पैड़ा बोल दिया। तेरे वर्गा बंदा तब मसा ही मिलता है। ऐदा ना कह, मैं कंध टाके फड़ लेना तेनू। तेनू डर नहीं लगता? लोग तो बंदा मारन लगे नहीं डरदे, मैं मोह करन लगे डरी जावा। जी करदा तू बाता पाई जावे ते मैं हुंगारा भरी जावा। जी तो मेरा भी यही करदा, पर मेरे जीजे ने मेरी भैन नू छड़ देना। जीजे दी भैन गाल नहीं कटी थी। तेनू कट के नहीं लिजा सकदा, गाल कट नहीं सकदा, फिर मैं की करा? तेरे मूहरे रोंदा भी नहीं चंगा लगना। उधर लामा हो चलियां होनियां, जे मैं शगन ना पाया जीजा गुस्सा करूगा। चलदा मैं, सत श्री अकाल। चिट्ठी लिखेंगा मैनू जाके? मैनू तो इल ते कुकड़ नहीं लिखना आता। प्यार सब कुछ सिखा देता है, मैं उड़ीक करूंगी चिट्ठी दी। स्वाद लेंदी है दुनिया बापू हसदियां नूं रोआ के। रोके तुरन वाला तां अपने आप नाल पाप कमांदा है। अपने आप दा तां पता नहीं बापू, पर तेरे पुत ने किसे नाल दगा नहीं कमाया। देख पुत, चज दी जिंदगी जीउण दा इक्को ही ढंग है। हाँ पता मैनू बापू, बिना कसूर तो माफी मंगी जाओ ते अपने बदले लिए किसे नू भी छटका दो। मजनू बने पे यार, उठ खड़ा हो,
ਓ ਯਾਰ ਕਿਉਂ ਹਸਨ ਖੇਡਣ ਵਾਲੇ ਗਰਦਾਰੀ ਨੂੰ ਮਾਰ ਕੇ ਪਾਪਾਂ ਦਾ ਭਾਗੀ ਬਣਿਆ ਯਾਰ ਤੂੰ ਤੂੰ ਤਾਂ ਭੰਗ ਪੀ ਕੇ ਜਿਵੇਂ ਬੜੇ ਪੁੰਨ ਕਮਾਉਣਾ ਹੁੰਦਾ ਵਾ ਹਾਂ ਪਹਿਲਾਂ ਤੇਰੇ ਵਰਗਾ ਕੋਈ ਕੰਮ ਨਹੀਂ ਸੀ ਹੁੰਦਾ ਰੂੜੇ ਤੇ ਹੁਣ ਸਾਰਾ ਦਿਨ ਤੇਰੇ ਨੱਕ ਤੋਂ ਮੱਖੀ ਨਹੀਂ ਉੱਡਦੀ ਓ ਮੈਂ ਤਾਂ ਨਾ ਬਾਈ ਭੰਗ ਦਾ ਵੈਲ ਐਵੇਂ ਚੌੜ ਚੌੜ ਚ ਲਾ ਬੈਠਾ ਯਾਰ ਉਵੇਂ ਮੈਂ ਇਸ਼ਕ ਕਮਾ ਬੈਠਾ ਉਹ ਇਸ਼ਕ ਬੰਦੇ ਨੂੰ ਬਰਬਾਦ ਕਰ ਦਿੰਦਾ ਅੱਛਾ ਜੀ ਹੋਰ ਭੰਗ ਤਾਂ ਜਿਵੇਂ ਬੰਦੇ ਨੂੰ ਬੜੀ ਅਮਰ ਕਰ ਦਿੰਦੀ ਆ ਸਾਰਾ ਦਿਨ ਜਾਂ ਹੱਸਦਾ ਰਹਿੰਦਾ ਜਾਂ ਰੋਂਦਾ ਰਹਿੰਦਾ ਰੂੜਿਆ ਜੇ ਨਹੀਂ ਝੋਰਾ ਕਰਦਾ ਭਾਈ ਦਾ ਲੱਜ ਤੋਂ ਭੰਗ ਛੱਡੀ ਹੈ ਨਹੀਂ ਬਚਨ ਦੇ ਵੀ ਮੇਰੇ ਭਤੀਜ ਨੂੰ ਭੰਗੀ ਪਿਓ ਨਹੀਂ ਦੇਂਗਾ ਦਿੱਤਾ ਪਰ ਫਿਰ ਮੈਨੂੰ ਵੀ ਮੇਰਾ ਪਹਿਲਾਂ ਵਾਲਾ ਭਾਈ ਚਾਹੀਦਾ ਸਰਗੇਡਰ ਵਾਲਾ ਦਿੱਤਾ ਇੱਕ ਕੰਮ ਕਰ ਮੈਨੂੰ ਐਂ ਦੱਸ ਆਪਣੇ ਆਂਢ ਗੁਆਂਢ ਚ ਕੋਈ ਪੜ੍ਹਿਆ ਲਿਖਿਆ ਹੈ ਹੈਗਾ ਕੌਣ ਸੁਰਮਾ ਪਾ ਲਿਆ ਅੱਖਾਂ ਚ ਚਲੋ ਯਾਰ ਦੱਸੋ ਕੀ ਲਿਖਣਾ ਤੂੰ ਲਿਖ ਸਤਿਕਾਰ ਯੋਗ ਸਰਜੀਤ ਕੌਰ ਜੀ ਪੈਰੀ ਪਹਿਨਾ ਆ ਲੋ ਓ ਮਸ਼ੂਕ ਦੇ ਪੈਰੀ ਨਹੀਂ ਪਈਦਾ ਹੋਰ ਮਸ਼ੂਕ ਦੇ ਕਿੱਥੇ ਪਈਦਾ ਬੁੱਗ ਓ ਯਾਰ ਤੂੰ ਜੱਪੀ ਜੁੱਪੀ ਲਿਖ ਦੇ ਯਾਰ ਵੀ ਪਾਉਣ ਤੱਕ ਹੀ ਠੀਕ ਲੱਗਣੀ ਹੈ ਲਿਖਣ ਜੇ ਵੀ ਗੰਦੀ ਲੱਗਣੀ ਹੈ ਓਸ਼ਾ ਜੀ ਫਿਰ ਤੂੰ ਲਿਖ ਸਤਿਕਾਰ ਯੋਗ ਸਰਜੀਤ ਕੌਰ ਜੀ ਹਾਂ ਸਤਿ ਸ੍ਰੀ ਅਕਾਲ ਮੈਨੂੰ ਜਦ ਵੀ ਤੇਰਾ ਚੇਤਾ ਆਉਂਦਾ ਮੈਂ ਤੇਰੇ ਵਰਗੀ ਇੱਕ ਗੱਦਰ ਜੀ ਕਿੱਕਰ ਨੂੰ ਘੁੱਟ ਕੇ ਜੱਫੀ ਪਾ ਲੈਂਦਾ ਤੇ ਉਹਦੇ 'ਚੋਂ ਮੈਨੂੰ ਚੰਦਨ ਦੀ ਵਾਸ਼ਨਾ ਆਉਣ ਲੱਗ ਜਾਂਦੀ ਹੈ ਅਤੇ ਇੱਕ ਗੱਲ ਤਾਂ ਮੈਂ ਬੀਬੀ ਦੀ ਸਹੁੰ ਖਾ ਕੇ ਕਹਿ ਸਕਦਾ ਤੈਨੂੰ ਮੇਰਾ ਚੇਤਾ ਤਾਂ ਨਹੀਂ ਭੁੱਲਿਆ ਹੋਣਾ ਮੈਂ ਤੇਰੀਆਂ ਵੰਗਾਂ ਦੇ ਰੰਗਾਂ ਵਾਂਗੂੰ ਧਰਤੀ ਸੱਤ ਰੰਗੀ ਕਰਨੀ ਚਾਹੁੰਦਾ ਸੀ ਪਰ ਕਰ ਨਹੀਂ ਸਕਿਆ ਕਿਉਂਕਿ ਅਕਸਰ ਹੀ ਜੱਟ ਦੀ ਫਸਲ ਦੇ ਉੱਤੇ ਗੜੇਮਾਰ ਹੋ ਜਾਂਦੀ ਹੈ ਤੇ ਆਹ ਜੱਟ ਦੇ ਖੋਪੜ ਚੱਕ ਲਾਲਾ ਖਾਨਾ ਹੀ ਨਹੀਂ ਪਾਇਆ ਰੱਬ ਨੇ ਤਾਂ ਹੀ ਉਦਣ ਜੱਟਾਂ ਵਾਲੀ ਕਰਕੇ ਤੇਰੇ ਭੂੰਡਾਸ਼ਕ ਦੇ ਧਰਨ ਪਾਤੀ ਸੀ ਇਹ ਨਾ ਸਮਝੀ ਵੀ ਇਹ ਕੁਛ ਮੈਂ ਕਿਸੇ ਖੁੰਦਕ 'ਚ ਕੀਤਾ ਨਾ ਬਸ ਪਤਾ ਲੱਗ ਗਿਆ ਸੀ ਵੀ ਜਿਹੜਾ ਹਿੰਮਤ ਨਹੀਂ ਰੱਖ ਸਕਦਾ ਉਹ ਤੈਨੂੰ ਕੀ ਰੱਖੂਗਾ ਰੱਬ ਨੇ ਹੁਣ ਤੱਕ ਜਿੰਨੀਆਂ ਕੁ ਚੰਗੀਆਂ ਚੀਜ਼ਾਂ ਬਣਾਈਆਂ ਨੇ ਤੂੰ ਉਹਨਾਂ 'ਚੋਂ ਇੱਕ ਹੈ ਤੂੰ ਨਾਭੇ ਦੀ ਬੰਦ ਬੋਤਲ ਨਹੀਂ ਤੂੰ ਤਾਂ ਖੁੱਲ੍ਹੇ ਅਸਮਾਨ ਚੁੜਦੀ ਉਹ ਪਤੰਗ ਹੈ ਜਿਹਦੀ ਡੋਰ ਗਿਰਦਾਰੀ ਫੜ ਨਹੀਂ ਸਕਿਆ ਤੇ ਜਦੋਂ ਮੇਰੇ ਚੁੱਲ੍ਹੇ 'ਚ ਅੱਗ ਨਹੀਂ ਸੀ ਬਲਦੀ ਤੂੰ ਮੇਰੇ ਅੰਦਰ ਤੰਦੂਰ ਭਖੜ ਲਾਤਾ ਸੀ ਮੈਂ ਤਾਂ ਉਸ ਦਿਨ ਇਸ਼ਕ ਦਾ ਨਰਮ ਫੁਲਕਾ ਆਪਣੇ ਅੱਖੀ ਫੁੱਲਦਾ ਦੇਖਿਆ ਤੇ ਜਦੋਂ ਤੇਰੀਆਂ ਦੀਵੇ ਵਾਂਗੂ ਜਗਦੀਆਂ ਅੱਖਾਂ ਵੇਖੀਆਂ ਤਾਂ ਪਹਿਲੀ ਵਾਰੀ ਦੁਨੀਆ ਮੈਨੂੰ ਸੋਹਣੀ ਸੋਹਣੀ ਲੱਗੀ ਸੀ ਜੇ ਉਸ ਦਿਨ ਆਪਣਾ ਸ਼ਗਨ ਅਧੂਰਾ ਨਾ ਰਹਿੰਦਾ ਤੇ ਜੇ ਆਪਣੇ ਵਿਚਾਲੇ ਉਹ ਕੰਧ ਨਾ ਹੁੰਦੀ ਤੇ ਜੇ ਸਾਲੀ ਅੱਜ ਇਹ ਹੀ ਨਾ ਹੁੰਦੀ ਤਾਂ ਹੁਣ ਤੱਕ ਕਦੋਂ ਦਾ ਆਪਾਂ ਚੁਬਾਰਾ ਛੱਤ ਕੇ 12 ਡੇਟੀ ਖੇਡਦੇ ਹੋਣਾ ਸੀ ਚਲੋ ਜੋ ਰੱਬ ਨੂੰ ਮਨਜ਼ੂਰ ਅੱਛਾ ਅੱਗੇ ਸਮਾਚਾਰ ਇਹ ਹੈ ਵੀ ਮੇਰੇ ਹੋਇਆ ਹੈ ਭਤੀਜ ਅਤੇ ਅਸੀਂ ਭਤੀਜੇ ਦੇ ਜਨਮ ਦੀ ਖੁਸ਼ੀ 'ਚ ਜਸ਼ਨ ਮਨਾ ਰਹੇ ਹਾਂ ਅਤੇ ਜੇ ਇਸ ਜਸ਼ਨ ਦੇ ਵਿੱਚ ਤੇਰੀ ਝਾਂਜਰ ਛਣਕੂਗੀ ਨਾ ਤਾਂ ਜੱਟ ਨੂੰ 12 ਦੀਵਾਲੀਆਂ ਜਿੰਨਾ ਚਾਹ ਚੜ ਜਾਣਾ ਚੱਲ ਬਸ ਇੰਨਾ ਹੀ ਬਹੁਤ ਆ ਯਾਰ ਇਹਦੇ ਥੱਲੇ ਕੀ ਲਿਖਾਂ ਉਹ ਲਿਖ ਦੇ ਵੀ ਮਿੰਡ ਨੂੰ ਤੜਪ ਰਿਹਾ ਤੇਰਾ ਯਾਰ ਉਹਨੇ ਨਹੀਂ ਉਹ ਗੰਦਾ ਲੱਗੂਗਾ ਤੂੰ ਲਿਖ ਤੇਰਾ ਆਪਣਾ ਮੱਗਰ ਸਿੰਘ ਸੰਧੂ ਨਹੀਂ ਨਹੀਂ ਤੂੰ ਲਿਖ ਲਿਖਤਮ ਗਿਰਦਾਰੀ ਲਾ ਚਾਵਾ ਹੋਏ ਗਿਰਦਾਰੀ ਲਾ ਇਸ਼ਕ ਚ ਨੀਂਦਰ ਉੱਡ ਜਾਂਦੀ ਤੇ ਸੁਪਨੇ ਆਉਣ ਅਵਲੇ ਹਾਂ ਚੰਗੀਆਂ ਭਲੀਆਂ ਅਕਲਾਂ ਵਾਲੇ ਉਹ ਜਾਂਦੇ ਨੇ ਚੱਲੇ ਲੈ ਜਾਓ ਉਧਰ ਲੱਡੂ ਪਕੌੜੇ ਦੇਖੀਏ ਨੂਣ ਮਿਰਚ ਓਏ ਆਪਾਂ ਗਲੇ ਪਕੌੜੇ ਕੜਾ ਕੇ ਕਿਹਨਾਂ ਮੇਰਾ ਮਜ਼ਾਕ ਕਰਾਇਆ ਯਾਰ
ਹੁਣ ਮੈਂ ਰੂੜਾ ਭੰਗੀ ਥੋੜੀ ਆ ਲਿਆ ਰੂੜਾ ਝੋਲਾ ਦੇ ਹਾਲ ਭਾਈਆ ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ ਗਿਰਧਾਰੀ ਕਿੱਥੇ ਆ ਕੁੜੇ ਸਾਨੂੰ ਤਾਂ ਮਿਲ ਜਾ ਕਿੱਥੇ ਸੁੱਤਾ ਤਾਂ ਨਹੀਂ ਪਿਆ ਭੂਆ ਚਾਚਾ ਦੇ ਉੱਤੇ ਸੁੱਤਾ ਪਿਆ ਵੇ ਗਿਰਧਾਰੀ ਹਰ ਤੱਕ ਸੁੱਤਾ ਹੀ ਪਿਆ ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਬੁੱਢ ਬਲੇਡ ਨੂੰ ਸਤਿ ਸ਼੍ਰੀ ਅਕਾਲ ਭੈਣੇ ਸਤਿ ਸ਼੍ਰੀ ਅਕਾਲ ਤੁਸੀਂ ਆ ਵੀ ਗਏ ਜੀਜਾ ਤੇ ਉਹ ਜੀਜੇ ਤੇਰੇ ਦੀ ਬਥੇਰੀ ਲਾਪਾ ਕੀਤੀ ਮੈਂ ਕਿਹਾ ਮੈਂ ਜਾਣੀ ਆ ਤੂੰ ਰਹਿ ਇਕੱਲਾ ਹੁਣ ਦੇਖੀ ਕਿਵੇਂ ਮਗਰ ਮਗਰ ਆਊ ਨਾਲੇ ਚਾਚੇ ਵਾਲੀ ਜ਼ਮੀਨ ਦਾ ਵੀ ਮਸਲਾ ਹੱਲ ਹੋ ਗਿਆ ਇਸ ਲਈ ਸ਼ਾਮੂ ਨੂੰ ਵੀ ਨਾਲ ਲੈ ਕੇ ਆਊ ਸੱਚੀ ਨਾ ਤੇਰੇ ਚ ਇੰਨੀ ਹਿੰਮਤ ਕਿਵੇਂ ਪੈ ਗਈ ਸ਼ਾਮੂ ਨੂੰ ਸੱਦਣ ਦੀ ਲੈ ਮੈਂ ਕਿਹੜਾ ਇਕੱਲੀ ਸ਼ਾਮੂ ਸਦੀ ਹੈ ਮੈਂ ਸਾਰੀਆਂ ਸਦੀਆਂ ਨੇ ਜਾ ਵੇ ਚੱਲ ਚੱਲ ਹਲੇ ਕਾਹਨੂੰ ਉੱਠਣਾ ਸੀ ਆ ਦੇਖ ਲੈ ਪੁੱਤ ਤੇਰੇ ਚਾਚਾ ਹੁਣ ਸੁੱਤਾ ਪਿਆ ਉੱਠਿਆ ਉਹ ਪਤੀਜ ਕਿਸੇ ਦੀਆਂ ਗੱਲਾਂ ਚ ਨਹੀਂ ਆਉਣਾ ਹੈਗਾ ਚਾਚਾ ਤੇਰਾ ਆਇਆ ਹੁਣੇ ਟੂਚ ਕੱਢ ਕੇ ਚਾਚਾ ਨੀ ਤਾਇਆ ਉਹ ਵੀ ਛੜਾ ਬਈ ਕਿਸੇ ਸਿਆਣੇ ਨੇ ਕਿਹਾ ਵੀ ਜੇ ਘੱਗਰੀ ਪੱਤਿਆਂ ਦੀ ਹੋਵੇ ਨਾ ਤਾਂ ਬੱਕਰੀ ਦਾ ਸਹਿਲ ਬਣਾ ਨਹੀਂ ਪਾਈਦਾ ਉਹੀ ਗਲਤੀ ਮੈਂ ਕਰ ਲਈ ਆ ਮੇਰਾ ਬਾਪੂ ਸਿੰਘ ਜੀ ਮੈਨੂੰ ਕਹਿੰਦਾ ਉਹ ਸਾਰੀ ਦਿਹਾੜੀ ਲੋਕਾਂ ਦੇ ਕੰਮ ਕਰਾਉਂਦਾ ਫਿਰਦਾ ਆਪਦੇ ਬਾਰੇ ਸੋਚ ਓਏ ਵਿਆਹ ਕਰਾ ਲੈ ਵਿਆਹ ਬਿਨਾਂ ਬੰਦੇ ਦੀ ਜੂਨ ਨਹੀਂ ਹੈਗੀ ਇੰਨੀ ਜ਼ਮੀਨ ਆਉਂਦੀ ਆ ਤੈਨੂੰ ਤੈਨੂੰ ਕਿਹਨੇ ਕੁੜੀ ਦੇਣ ਨੂੰ ਨਾ ਕਰਨੀ ਆ ਮੈਨੂੰ ਵੀ ਲੱਗਿਆ ਵੀ ਗੱਲ ਤਾਂ ਠੀਕ ਹੈ ਓਏ ਮੈਂ ਤਾਂ ਆਪਣੀ ਘਰ ਵਾਲੀ ਨੂੰ ਹੱਥਾਂ ਤੇ ਚੱਕ ਕੇ ਫਿਰੂ ਚਾਰ ਨੌਕਰ ਰੱਖ ਦੂੰ ਸੇਵਾ ਕਰਨ ਲਈ ਪਰ ਇਹ ਤਾਂ ਮੈਂ ਭੁੱਲ ਹੀ ਗਿਆ ਵੀ ਮੇਰੇ ਕੋਲੇ ਜ਼ਮੀਨ ਹੈ ਪਿਆਰ ਕਰਨ ਵਾਲਾ ਦਿਲ ਵੀ ਹੈ ਸਾਲਾ ਦੁਨੀਆ ਨਾਲ ਚੱਲਣ ਵਾਲਾ ਦਿਮਾਗ ਨਹੀਂ ਨਾ ਹੈਗਾ ਭਾਈ ਮੈਂ ਹੈਗਾ ਰਾਂਝੇ ਦੀ ਨਸਲ ਚੋਂ ਮੱਝਾਂ ਤਾਂ ਚਾਰ ਸਕਦਾ ਬੰਦੇ ਨਹੀਂ ਪਰ ਫਿਰ ਵੀ ਇਹਨਾਂ ਕੁੜੀਆਂ ਨੇ ਮੇਰੇ ਇੱਕ ਸੱਦੇ ਦੇ ਉੱਤੇ ਇੱਥੇ ਆ ਕੇ ਮੇਰਾ ਮਾਣ ਵਧਾਇਆ ਮੇਰੀ ਬੇਬੇ ਦੇ ਵਿਹੜੇ ਦੇ ਵਿੱਚ ਪੈਰ ਪਾਇਆ ਵਿਹੜਾ ਧੰਨ ਹੋ ਗਿਆ ਮੈਂ ਕਿਤੇ ਨਾ ਕਿਤੇ ਤੁਹਾਡਾ ਗੁਨਾਹਗਾਰ ਹਾਂ ਚਾਹੁੰਦੇ ਨਾ ਚਾਹੁੰਦੇ ਮੈਂ ਕਿਤੇ ਨਾ ਕਿਤੇ ਤਾਂ ਤੁਹਾਨੂੰ ਤਕਲੀਫ਼ 'ਚ ਪਾਇਆ ਹੀ ਆ ਉਹਦੇ ਲਈ ਮੈਂ ਮਾਫ਼ੀ ਮੰਗਦਾ ਚਲੋ ਛੱਡੋ ਇੱਕ ਗੱਲ ਤਾਂ ਪੱਕੀ ਹੈ ਬਈ ਇਸ ਧਰਤੀ 'ਤੇ ਕੋਈ ਵੀ ਕੁੜੀ ਤੁਹਾਡੇ ਤਾਂ ਪੈਰ ਅਰਗੀ ਵੀ ਹੈ ਨੀ ਓਏ ਤਾਂ ਹੀ ਤਾਂ ਮੈਂ ਤੁਹਾਨੂੰ ਪਿਆਰ ਕਰਦਾ ਉਹ ਵੀ ਸੱਚਾ ਹੁਣ ਇਹ ਨਾ ਕਹਿ ਦਿਓ ਵੀ ਐਂ ਕਿਵੇਂ ਉਹ ਜਦੋਂ ਮੈਂ ਆਪਣੇ ਤਿੰਨੇ ਭਾਈਆਂ ਨੂੰ ਪਿਆਰ ਕਰ ਸਕਦਾ ਭਾਬੀਆਂ ਨੂੰ ਪਿਆਰ ਕਰ ਸਕਦਾ ਆਪਣੇ ਬੇਬੇ ਬਾਪੂ ਨੂੰ ਪਿਆਰ ਕਰ ਸਕਦਾ ਭਤੀਜੇ ਭਤੀਜੀਆਂ ਨੂੰ ਕਰ ਸਕਦਾ ਹੋਰ ਅਲਮ ਗਲਮ ਨੂੰ ਕਰ ਸਕਦਾ ਫਿਰ ਇਹਨਾਂ ਕੁੜੀਆਂ ਨੂੰ ਕਿਉਂ ਨੀ ਹੋਏ ਕਿਸੇ ਨੂੰ ਵੀ ਪਿੰਜਰੇ 'ਚ ਕੈਦ ਨਹੀਂ ਉਹ ਕੀਤਾ ਕਿਸੇ ਨੂੰ ਵੀ ਕੁੱਟਿਆ ਤੇ ਮਾਰਿਆ ਤੇ ਨਹੀਂ ਉਹ ਜਿਹੜੀ ਗੱਲ ਕੀਤੀ ਆ ਮੈਂ ਸਿੱਧੀ ਦਿਲੋਂ ਕੀਤੀ ਹੋਏ ਐਵੇਂ ਉਲਝਾ ਕੇ ਗੱਲੀ ਚਾਰਿਆ ਤੇ ਨਹੀਂ ਉਹ ਇਸ਼ਕੇ ਦੀ ਖੰਡ ਖਾਧੀ ਇਸ਼ਕ ਹੀ ਵੰਡੇ ਆਏ ਭਾਵੇਂ ਲੈ ਲਵੋ ਸਬੂਤ ਕੋਈ ਸਾਹ ਤੇ ਨਹੀਂ ਪੀਤਾ ਓਏ ਫੇਰ ਕੀ ਹੋਇਆ ਜੇ ਮੈਥੋਂ ਵਾਰ ਵਾਰ ਹੋਇਆ ਹੈ ਪਿਆਰ ਹੀ ਤੇ ਕੀਤਾ ਹੈ ਗੁਨਾਹ ਤੇ ਨਹੀਂ ਕੀਤਾ ਪਿਆਰ ਹੀ ਤੇ ਕੀਤਾ ਹੈ ਪਰ ਸੌ ਵੱਡੇ ਮਹਾਰਾਜ ਦੀ ਇਹਨਾਂ ਕੁੜੀਆਂ ਦੇ ਲਈ ਮੇਰੇ ਮਨ 'ਚ ਕੋਈ ਮਹਿਲ ਨਹੀਂ ਹੈਗੀ ਓਏ ਮੁਹੱਬਤ ਕਰਨ ਵਾਲਾ ਤਾਂ ਸਾਰਾ ਹੀ ਮੁਹੱਬਤ ਦਾ ਬਣਿਆ ਹੁੰਦਾ ਉਹ ਮੁਹੱਬਤ ਦੀ ਨਜ਼ਰ ਨਾਲ ਹੀ ਮੁਹੱਬਤ ਨੂੰ ਦੇਖਦਾ ਹੈ ਬਾਕੀ ਮੈਂ ਤਾਂ ਤੁਹਾਡੇ ਨਾਲ ਨਾਲ ਚੱਲਣ ਵਾਲਾ ਗਿਰਧਾਰੀ ਲਾਲ ਹਾਂ ਜੀ ਜਦੋਂ ਆਵਾਜ਼ ਮਾਰੋਗੇ ਹਾਜ਼ਰ ਹੋ ਜੂੰਗਾ ਤੁਹਾਡਾ ਇੱਥੇ ਆਉਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੱਸਦੇ ਵੱਸਦੇ ਰਹੋ ਨਾਲੇ ਹਾਂ ਕਦੇ ਕਦੇ ਮੇਰੇ ਵਾਂਗੂ ਆਪਣੇ ਆਪ ਲਈ ਛੱਡ ਕੇ ਦੂਜਿਆਂ ਲਈ ਵੀ ਜੋਲਿਆ ਕਰੋ ਸਵਾਦ ਆਊਗਾ ਗਰਦਾਰੀ ਬੀਬੀ ਬੀਬੀ ਕਿਵੇਂ ਲੱਗੀਆਂ ਮੇਰੀਆਂ ਗੱਲਾਂ ਗੁੜ ਨਾਲੋਂ ਵੀ ਮਿੱਠੀਆਂ ਪੁੱਤ ਦੇਖਿਆ ਮੈਂ ਦਿਮਾਗ ਜਿਹਾ ਵਰਤ ਕੇ ਜ਼ਮੀਨ ਜਾਇਦਾਦ ਵੀ ਦੱਸਤੀ ਨਾਲੇ ਮੈਂ ਵੀ ਦੱਸਤਾ ਵੀ ਮੈਂ ਆਪਣੀ ਬਹੂ ਨੂੰ ਰੱਖੂਗਾ ਕਿਵੇਂ ਮੈਂ ਕਿਹਾ ਕੀ ਪਤਾ ਕਿਸੇ ਦਾ ਵਿਚਾਰ ਹੀ ਬਦਲ ਜੇ ਚੱਲ ਚੰਗਾ ਕੀਤਾ ਪੁੱਤ ਵੈਸੇ ਬੀਬੀ ਜੇ ਮੇਰੇ ਲਈ ਕੋ ਬਣੀ ਹੋਊਗੀ ਮੈਨੂੰ ਤਾਂ ਮਿਲੇ ਜਾਊਗੀ ਨਾ ਕਿਉਂ ਸੌਂ ਜਾ ਮੇਰਾ ਪੁੱਤ ਠੀਕ ਹੈ ਬੀਬੀ ਉਹ ਲਿਖਿਆ ਮੇਰੀ ਕਿਸਮਤ ਚ ਕੋਈ ਕਿ ਨਹੀਂ ਲੈ ਬੀਬੀ
कोई काली थोड़ी आ, सोच के दस दी मैं पहना। चंगा सारियां चत्ते पैर खंभ खिलार के एदे ख्यालां दे विच गुटर हूं करदी फिरदी है। जीजे नूं मना करदा किते है, पा जफी सेरा पाला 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 जफा। कहिंदे रब जदों भी दिंदा ना छप्पड़ पार के दिंदा। आ साडे वाले गिरधारी वास्ते लगदा रब ने समान ची मोरा करता विच इक मित्र खुले गप्पे है। वाह, ओ खजाना दा इहदा मेरे कोल ही आ। ते गिरधारी इश्क व्याह ते भक्ति कदे किसे दे कहे दिन करनी चाहिदी ना ही काल करनी चाहिदी है। देख शेरा, तू अज तक अपने दिल दी मन्नी है, अज भी दिल दी हो मन्नी। जा बाने नाल पिंड दा गेड़ा कड्या, सोच ले आके दस दी। हैं, जा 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 मेरा शेर। गिरधारी दा बसा माड़ा जा मोड़ तक चलिया, मुड़ी आऊगा आपे आके सारा कुछ दस दूगा। उदों तक तुसी आहा दुध ते मिठा छको। देखदे आं भाई इस घर च केड़ी भागां वाली आउंदी है। जिस मिट्टी ते घा ना उगया उथे वखरे फुल उगे ने, जिनू सदा कदे ना मिलिया ओदे घर मेहमान पुजे ने। सारी दुनिया पढ़ जे मेरा तो जी करदा मैं आप स्कूल च भर्ती हो जा। वेरी फनी, मैं किसी होर नूं पूछ लांगी, तुसी रहो अपने रंग च राजी। थोड़ा व्याह हो गया जी, जे नहीं हो तो मैं दस दो थोड़ा किदा का मुंडा चाहिए जेड़ा मेरे नाल नाल चले, बोलिया वाले गिरधारी लाल वर्गा। छे पहला सत भी है थोड़ी ओ पैण उठे बीबी, की बनूगा तेरे पुत दा? शामा गिरधारी लाल। सवाल तो चाहे गिरधारी ने मैनू किया बे बीबी किनू हां करिए, पर एदा जवाब तो हुण दाता ही दऊगा। तुहानू तो हुण पता ही है भी गिरधारी नू तो सारियां ही वधिया लगदियां ने, जिहड़ा आप चंगा होवे, सिद्धा होवे, साफ स्पष्ट होवे, उहनू कोई भी गलत ते बुरा नहीं लगता। पर हुण गिरधारी पटियाले वाला राजा थोड़े ही है भी सारियां नू ही ब्याह लियाऊगा। ब्याह तो किसी एक नाल ही होगा ना, मैनू पूरा यकीन है कि दाता साडे गिरधारी नूं किसे एक दे नाल नाल चलण वाला जरूर बनाऊगा। ओए रंग बिरंगे फुल्लां दी सानू ते खुशबू पसंद है, जेड़े सानू अंदरों पड़ गए आखण तेरी रूह पसंद है। जिथे पानी भरदियां कुड़ियां मौला तेरे खूह पसंद है, ओए किसे कुड़ी दा दिल ना तोड़ा, सब नूं आखां तू पसंद है, सब नु आखा तू पसंद। हे भाई, जोरे का घर किथे है? कुड़ियां तो बहुत मिलियां,
तेरे तक कोई पैर अर्गी भी है नहीं। बल्ले नी गिरधारी लाल, शावानी गिरधारी लाल। नहीं मित्रानू खौफ हथियारां दा, जद तक साथ रहूगा यारां दा। जद तक साथ रहूगा यारां दा, नहीं मित्रानू खौफ हथियारां दा। लावें पिछे पिछे गेड़ियां यारां देना नेड़े, पिछे पिछे गेड़ियां यारां देना नेड़े। कातों फिर मित्रां तो डरदी सानू, फिर दी मढीर बाई सानू, फिर दी मढीर बाई बाई कर दी सानू, फिर दी मढीर बाई बाई कर दी सानू, फिर दी मढीर बाई बाई कर दी सानू, फिर दी मढीर बाई बाई कर दी। नहीं मित्रानू खौफ हथियारां दा, जद तक साथ रहूगा यारां दा। जद तक साथ रहूगा यारां दा, नहीं मित्रानू खौफ हथियारां दा। लावें पिछे पिछे गेड़ियां यारां देना नेड़े, पिछे पिछे गेड़ियां यारां देना नेड़े। कातों फिर मित्रां तो डरदी सानू, फिर दी मढीर बाई सानू, फिर दी मढीर बाई बाई कर दी सानू, फिर दी मढीर बाई बाई कर दी सानू, फिर दी मढीर बाई बाई कर दी सानू, फिर दी मढीर बाई बाई कर दी। नहीं मित्रानू खौफ हथियारां दा, जद तक साथ रहूगा यारां दा। जद तक साथ रहूगा यारां दा, नहीं मित्रानू खौफ हथियारां दा। लावें पिछे पिछे गेड़ियां यारां देना नेड़े, पिछे पिछे गेड़ियां यारां देना नेड़े। कातों फिर मित्रां तो डरदी सानू, फिर दी मढीर बाई सानू, फिर दी मढीर बाई बाई कर दी सानू, फिर दी मढीर बाई बाई कर दी सानू, फिर दी मढीर बाई बाई कर दी सानू, फिर दी मढीर बाई बाई कर दी।